खुदावंद यीशु मसीह दे जिंदा नाम च तुहानू सभना नू शांति मिले। आइए सब अपनी अखां नू बंद करिए, खुदावंद दे पवित्र कलाम दे विच जाण दी कोशिश करदे आं, खुदावंद दे कलाम दे विच कुछ सीखण दी कोशिश करदे आं, कुछ ग्रहण करन दी कोशिश करदे आं। सब अपनी अखां नू बंद करिए जिन्ने अज दी मीटिंग नू ज्वाइन कर रहे ने, परमेश्वर उन्हां नू बहुत आयत दे नाल आशीष और बरकत देवे। आइए सब अपनी अखां नू बंद करिए। सच्चा जिंदा मेहरबान खुदावंद पिता परमेश्वर, प्रभु यीशु दे जिंदा नाम च तुहाडा शुक्र करदे आं खुदावंद जी, सादर योग समय दे लई जो साडे सारिआं दी जिंदगी च बख्शिआ, शुक्र करदे आं मेरे खुदा बाप जी। इंटरनेट दे वसीले दे नाल जां तुहाडे लोकां दे नाल इक मन हुंदे आ मेरे प्रभु, तुहाडे लोक साडे नाल इक मन हुंदे आ, अज दी मीटिंग नूं ज्वाइन करदे आ मेरे प्रभु, अज दे सरमन दे द्वारा, अज दी प्रीचिंग दे द्वारा तुहाडे लोक खुदाबंद आशीष और बरकत नूं प्राप्त करन, प्रभु आत्मक तरक्की नूं प्राप्त करन, मेरे खुदाबंद अपनियां जिंदगियां नूं निहाल कर लैण मेरे प्रभु जी। दिल तो खुदाबंद साडी प्रार्थना कि हुण तुहाडा पवित्र आत्मा तुहाडे बंदे दी बोलण च, तुहाडे लोकां दी सुनण समझण दे विच मदद और सहायता करे, हर एक की जरूरत नूं पूरा करना खुदावंद जी। वड्डी तुहाडी दया दे लई, वड्डी कृपा दे लई और वड्डे अनुग्रह दे लई खुदावंद असीं दिल तो शुक्र गुजार हाँ मेरे प्रभु जी। मदद करो, सहायता करो, सारिया जरूरतों नूं पूरा करो मेरे खुदावंद जी। और विनती करते हैं खुदावंद अच्छी आराधना दे लई, तुहाडे बच्चों के गाउण बजाउण दे लई मेरे प्रभु जी, जो तुहाडे नाम नूं खुदावंद आदर देंदे आ, महिमा देंदे आ प्रभु जी, तुहाडे नाम की वडियाई करदे आ प्रभु, उन्होंने बहुत आयत दे नाल आशीष और बरकत दियो मेरे प्रभु जी। प्रार्थना या पवित्र आत्मा अगवाई करे, खुदावंद जुम्बिश करे मेरे प्रभु, और तरसमा करन दे विच मदद और सहायता करे खुदावंद जी। अज दा वचन साडी जिंदगियां दे विच सौ दा सौ गुणा फलदायक होवे मेरे प्रभु, वचन दा बीज साडे दिलां दी चंगी जमीन ते जाके डिगे ते सौ दा सौ गुणा फलदायक होवे मेरे प्रभु। वड्डी कृपा दी मांग करदे होए और चाहुंदे आ तुसीं आओ साडी जिंदगियां दे विच, साडे कन्नां नूं खोल दिओ, साडे दिलां नूं खोल दिओ, नम्र कर दिओ प्रभु। बाइबल ते इदां ही कहिंदा जे अज तुसीं अपने परमेश्वर दी आवाज़ नूं सुणो ते अपने दिलां नूं कठोर ना करो मेरे खुदा। असीं अपने दिलों नूं कठोर नहीं करदे, असीं अपने दिलों नूं नम्र करदे आ, नरम करदे आ मेरे प्रभु। तुहाडे वचन दा बीज जिहड़ा साडे दिलों की चंगी जमीन ते जाके डिगे ते सौ दा सौ गुणा फलदायक होवे प्रभु। बहुतायत दे नाल अपनी जिंदगी च वड्डा बदलाव देखिए खुदाबंद, तुहाडियां अच्छियां आदतां नूं देखिए अपनी जिंदगी दे विच मेरे खुदाबंद, जो तुसीं सानूं बणदा होया देखना चाहुंदे आ मेरे प्रभु। क्योंकि बाइबल तां इदां ही कहिंदा सी मिट्टी आ तुसीं कुम्हार आ मेरे प्रभु जी, और तुसीं खुदावंद सानू एक अच्छा इंसान बनता होया देखना चाहते हो प्रभु। तुसीं कुम्हार आ, असीं मिट्टी आ, सानू एक अच्छा इंसान बनाओ और मेरे खुदावंद घड़ दिओ सानू अपनी मर्जी के अनुसार मेरे प्रभु जी, वह आकार दिओ जो तुहानू पसंद आ मेरे खुदा बाप जी। दिल तो तुहाडा धन्नवाद करते हैं सारिया गल्लां बातां दे लई प्रभु, शुक्र करते हैं खुदावंद। प्रार्थना नूं सुनण दे लई यीशु दे जिंदा नाम च होके मंगते हैं, आमीन आमीन। गॉड ब्लेस, खुदाबंद आशीष और बरकत देवे तुहानू सभनां नू अज दे मुबारक समय दे लई, अज दी मीटिंग दे लई जो खुदाबंद ने तुहाडे और मेरे विच इस समय नू बख्श दिता है कि असीं अज दी मीटिंग नू तुहाडे नाल रूबरू कर सकीए, अज दे कलाम दे द्वारा असीं अपनी जिंदगी नू बहाल कर सकीए, कुछ गुझियां गहरियां गल्लां जिहड़ियां बाइबल दे विचों लै के तुहाडे सामने रख सकीए, और तुसीं उहदे द्वारा अपनी जिंदगी दे विच बरकत नू प्राप्त कर सको और उन्हां कमियां नू दूर कर सको जिहड़ियां कि इंसान दी जिंदगी च होण दे बावजूद वह बरकतां तों वांझा, आशीषां तों वांझा आ। अज उन्हां कमियां नू वचन दे द्वारा असीं दूर कर दईए, और मेरा परमेश्वर और उहदा रूपाक साडे सारिआं दी मदद करे उस कमियां नू दूर करन दे लई यीशु मसीह दे नाम विच। बोलो आमीन, हालेलुया। क्योंकि जब तक कमी नहीं दूर होनी तद तक बरकत नहीं उतरनी है, जब तक परफेक्शन च नहीं आना तद तक असी खुदा दे कोलों कुछ हासिल नहीं कर सकते, जे हासिल किया होया वो रहना नहीं है। मैं एक गल तुहाडे नाल करनी चाहुंदा हाँ, बड़ी गहराई वाली है, जिदा कि बाइबल सानू आखदा है असी खुदा दी हैकल हाँ, असी उहदा मंदिर हाँ, असी उहदे रहण दा स्थान हाँ। हिजकिया ने खुदा दी हैकल नूं साफ कीता, उस समय दी गल आ, पुराने नियम दे विच जो तुसीं पढ़ोगे मेरे नाल तुहानूं फिर पता लगना। और उस तों पहलां की होया, जिन्हां जिहड़े राजे होए खुदा तों दूर होए, सोने चांदी दे लालच दे कारण मूर्ति पूजक बन गए, खुदा तों दूर हो गए, खुदा तों बेमुख हो गए, और उन्होंने की कीता, खुदा दे जिहड़े भवन दे बर्तन सीगे उन्हां नूं भ्रिष्ट कर दिता,
हैकल नूं प्रिष्ट कर दिता, बंद कर दिता। और उस तो बाद की होया, हिजकिया जड़ा राजा खड़ा होया, खुदा ने चुनिया। पीढ़ियो पीढ़ी चलता आ रहा इस तरह ही, किसी का भैड़ा राज, किसी का चंगा राज, किसी का भैड़ा राज, किसी का चंगा राज। इदां तुसीं बाइबल नूं पढ़ोगे तुहानूं फिर पता लगना। हिजकिया का एक चंगा राज आया, ये उही हिजकिया आया मेरे हिसाब दे नाल जिहदी उम्र दे विच 15 साल वाधा होया। और इन्हें की किया, खुदा की हैकल की जिहड़ी आ मरम्मत करवाई। और लेवी जिहड़े आ अपने बुलाहट नूं भुल गए, अपने काम कार नूं भुल गए कि उन्हां दी जिम्मेवारी की आ, उन्हां दे काम काज की आ। वह लेवी किस काम के लिए चुने गए, किस काम के लिए उन्हां नूं खुदा ने बनाया और किस काम के लिए उन्हां नूं नियुक्त किया, भुल गए। क्योंकि लेवियां का काम सीगा खुदा दे जिहड़े भवन का अंदरला समान, उन्हां दी केयर करना, साफ सफाई करना, और वह भुल गए सीगे, भटक गए सीगे। और फिर हिजकिया के द्वारा उन्होंने उन्हों की जी बुलाहट के बारे दोबारा तो पता लगा। जिंदगियों की मुरम्मत हुई, हैकल की मुरम्मत हुई, हैकल के दरवाजिया की मुरम्मत हुई, और हर एक कासे की मुरम्मत हुई। और बहुत दिन लग गए उन्होंने हैकल साफ करन दे लई, भवन साफ करन दे लई। किन्ने दिन लग गए? एक दिन च नहीं, दो दिन दे विच नहीं, किन्ने दिन लग गए उन्होंने। हालेलुया। और अज वारी साड़ी आ हैकल नूं साफ करन दी। मैं कुछ गल्लां तुहाडे नाल करनियां आ। पहला हिजकिया दे बारे, हिजकिया दे बारे तुहाडे नाल रूबरू करना आ। हिजकिया नूं भी और बहुत अच्छा काम कीता उहने, पहला हैकल नूं क्लीन कीता उहने, करवाया, क्लीन करवाया, जिम्मेवारियां दा एहसास दिलाया। जो भुल गए सीगे साडा काम की आ, उस काम नूं उहनां नूं याद दिलाया कि तुहाडा काम की आ, तुहाडी बुलाहट की आ, तुहाडी जिम्मेवारी की आ। और जदों फिर उन्होंने पता लगा तो रब की वड्डी कृपा दे नाल उन्होंने फिर उस काम नूं नेपरे चाड़िया। और उस तो बाद खुदा दे जिहड़े हैकल की मरम्मत हुई, समान की मरम्मत हुई, क्लीनिंग हुई, सफाई हुई, सारी मैल कुचैल सब उन्हें बाहर कढ़ दिता। और की हुंदा आ जदों असीं बाइबल नूं पढ़दे आ, तुसीं सुनना बड़े ध्यान दे नाल। और अज जरूरत आ सानूं भी, मैं रीड करवाउन तो पहला कुछ गल्लां तुहाडे नाल सांझियां कर लवां। यीशु मसीह जदों यरूशलम दे विच गए, गदी दे बच्चे ते सवार होके जदों क्रूस नूं उन्हां ने ग्रहण करना सीगा, उस टाइम दी गल आ। जदों यरूशलम दे विच उन्हां ने एंट्री कीता और हैकल नूं देखिया, हैकल दे बाहर लोगां नूं वणज वपार करदे, कबूतर वेचदे, जो भी बिजनेस करदे देखिया, और यीशु मसीह नूं देखदिआं ही गुस्सा आ गया। एक आत्मक गुस्सा है, ये होना भी चाहिए और ये नक ते ही होना चाहिए बंदे दे, आत्मक गुस्सा। लेकिन अज दे लोगां दे उपर जिहड़ा नक ते गुस्सा है वह संसारक और शरीरक आ, जिहदे करके वह गुनाह गलतियां करदे आ, पाप बुराई करदे आ। बाइबल कहिंदा तू गुस्सा कर पर पाप ना कर, है ना। हुण असीं ये नहीं कि गुस्सा ही करी जाणा है, मतलब ये नहीं गुस्से दे विच असीं कुछ ना कुछ करी जाना, मतलब देखना भी बाइबल दे अनुसार पाप तो नहीं है पर गुस्सा करी जाना। पर जे तुसी गौर करो बाइबल दे दूसरे पक्ष नूं भी, याकूब कहिंदा गुस्सा करने वाला बंदा रब दा काम नहीं कर सकता। बाइबल नूं अगर तुसी ध्यान दे नाल पढ़ो तो तुहानूं बहुत गल्लां सीखण नूं मिलदियां। ये सिर्फ एक इस तरह का बाइबल आ जिहड़ा, ये नहीं कि एक वर्स पढ़ लिया तो उहदे अनुसार तुसी चल रहे हां तो बिल्कुल ठीक आ। होर पढ़ो उहनूं, उहदी गहराई दे विच जाओ तो फिर तुहानूं पता लगना है बाइबल की कहिंदा है। हालेलुया। और की हुंदा जदों यीशु मसीह ने हैकल दे विच लोकां नूं वणज वपार करदे देखिया ते गुस्से दे विच आए, रस्सी दा कोड़रा बना के लोकां ते मारना शुरू कीता, उहनां दे कबूतरां दे तख्त पोश जिहड़े उड़ा दित्ते, उल्टा दित्ते। और यीशु मसीह ने एक गल उत्थे आखी, कहिंदे तुसीं मेरे बाइबल दे विच लिखिया कि मेरे पिता दा घर जिहड़ा प्रार्थना दा घर सदावेगा, कहिंदे तुसीं इहनूं डाकूआं दी खोह बना दित्ता। हालेलुया। कहते तुसीं इहनूं डाकुआं दी खोह बना दिता, बिजनेस करन लग गए, तुसीं व्यापार करन लग गए। इत्थे प्रार्थना होनी चाहीदी, उत्थों लोग निकलने चाहीदे आ, लोग इत्थे हील होने चाहीदे आ, परमेश्वर दे नाम दी वडियाई होनी चाहीदी आ। और तुसीं इहनूं एक शॉप दी तरह इस्तेमाल कर रहे, तुसीं इहनूं एक तरह बिजनेस दी तरह इस्तेमाल कर रहे, तुसीं इहनूं एक तरीके दे नाल दुकान दी तरह इस्तेमाल करदे पए। और यीशु मसीह ने आख्या तुसीं इहनूं डाकुआं दी खोह बना दिता।
ਹਾਲੇਲੂਇਆ। ਇੱਕ ਉਹ ਉਸ ਭਵਨ ਦੀ ਤਾਂ ਗੱਲ ਕਰ ਹੀ ਰਹੀ ਸੀ, ਇੱਕ ਹੈਕਲ ਦੀ, ਇੱਕ ਉਹਨਾਂ ਦੇ ਅੰਦਰਲੀ ਹੈਕਲ ਦੀ ਵੀ ਗੱਲ ਹੋ ਰਹੀ ਸੀਗੀ ਕਿ ਤੁਸੀਂ ਇਹਨੂੰ ਡਾਕੂਆਂ ਦੀ ਖੋਹ ਬਣਾ ਲਿਆ ਆ। ਹਾਲੇਲੂਇਆ, ਤੁਸੀਂ ਆਪਣੇ ਦਿਲ ਨੂੰ ਡਾਕੂਆਂ ਦੀ ਖੋਹ ਬਣਾ ਲਿਆ, ਤੁਹਾਡੇ ਦਿਲ 'ਚ ਭੋਰਾ ਵੀ ਡਰ ਨਹੀਂ ਆਇਆ ਕਿ ਤੁਸੀਂ ਪਰਮੇਸ਼ੁਰ ਦੀ ਹੈਕਲ ਦੇ ਵਿੱਚ ਕੀ ਹੋਣਾ ਚਾਹੀਦਾ, ਤੁਸੀਂ ਕੀ ਕਰਦੇ ਪਏ। ਹਾਲੇਲੂਇਆ, ਕਹਿੰਦੇ ਤੁਸੀਂ ਪਰਮੇਸ਼ੁਰ ਦੀ ਹੈਕਲ ਨੂੰ ਡਾਕੂਆਂ ਦੀ ਖੋਹ ਬਣਾ ਦਿੱਤਾ। ਕਹਿੰਦੇ ਮੇਰੇ ਪਿਤਾ ਦਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ, ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ, ਮੇਰੇ ਪਿਤਾ ਦਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ। ਬੋਲੋ ਹਾਲੇਲੂਇਆ। ਇਹ ਹੈਕਲ ਆ ਖੁਦਾ ਦੀ, ਇਹਨੇ ਇੱਥੋਂ ਪ੍ਰਾਰਥਨਾ ਦਾ ਘਰ ਸਦਾਉਣਾ ਚਾਹੀਦਾ। ਹਾਲੇਲੂਇਆ। ਪਰ ਕਹਿੰਦੇ ਤੁਸੀਂ ਇਹਨੂੰ ਡਾਕੂਆਂ ਦੀ ਖੋਹ ਬਣਾ ਲਿਆ, ਗਾਲੀ ਗਲੋਚ, ਗੰਦ ਮੰਦ, ਬੁਰੇ ਖਿਆਲ, ਬੁਰਾ ਇਮੈਜੀਨੇਸ਼ਨ, ਨਸ਼ਾ, ਬਦਮਸਤੀਆਂ, ਹਾਸਾ, ਠੱਠਾ, ਠੱਗੀ, ਠੋਰੀ, ਸਭ ਕਹਿੰਦਾ ਇਸ ਸਾਈਕਲ ਦੇ ਵਿੱਚ। ਉੱਥੇ ਇੱਦਾਂ ਹੀ ਬਿਜ਼ਨਸ ਚੱਲਦਾ ਸੀਗਾ ਜਦੋਂ ਯਿਸੂ ਮਸੀਹ ਉਸ ਥਾਂ ਦੇ ਉੱਤੇ ਪਹੁੰਚੇ ਯਰੂਸ਼ਲਮ ਦੇ ਵਿੱਚ। ਕਹਿੰਦੇ ਤੁਸੀਂ ਇਹਨੂੰ ਡਾਕੂਆਂ ਦੀ ਖੋਹ ਬਣਾ ਲਿਆ। ਹਾਲੇਲੂਇਆ। ਉਮੀਦ ਕਰਦਾ ਤੁਹਾਨੂੰ ਸਮਝ ਆ ਰਹੀ ਆ, ਗੰਦ ਪਾ ਦਿੱਤਾ ਉੱਥੇ ਜੋ ਕਿ ਨਹੀਂ ਹੋਣਾ ਚਾਹੀਦਾ। ਯਿਸੂ ਮਸੀਹ ਜਦੋਂ ਕਿਸੇ ਦੇ ਨਾਲ ਗੱਲਬਾਤ ਕਰਦੇ ਉਹਦੇ ਦਿਲ ਦੀਆਂ ਗੱਲਾਂ ਕੱਢ ਦਿੰਦੇ ਸੀ ਬਾਹਰ, ਉਹਦੇ ਮਨ ਦੇ ਵਿੱਚ ਕੀ ਵਿਚਾਰ ਚੱਲਦੇ ਪਏ ਉਹਦੇ ਸਾਹਮਣੇ ਰੱਖ ਦਿੰਦੇ ਸੀਗੇ। ਹਾਲੇਲੂਇਆ। ਉਸ ਤੋਂ ਬਾਅਦ ਤੁਸੀਂ ਬਾਈਬਲ ਦੇ ਵਿੱਚ ਇੱਕ ਥਾਂ ਤੇ ਹੋਰ ਲਿਖਿਆ ਦੇਖਿਆ ਹੋਏਗਾ, ਪੜ੍ਹਿਆ ਹੋਏਗਾ ਬਹੁਤ ਅੱਛੀ ਰੀਤੀ ਦੇ ਨਾਲ। ਮੈਂ ਥੋੜੀਆਂ ਗੱਲਾਂ ਕਰਨੀਆਂ ਚਾਹੁੰਦਾ ਬਚਨ ਤੋਂ ਪਹਿਲਾਂ। ਕਹਿੰਦੇ ਕਿ ਤੁਸੀਂ ਨਹੀਂ ਜਾਣਦੇ ਤੁਸੀਂ ਪਰਮੇਸ਼ੁਰ ਦੀ ਹੈਕਲ ਹੈ, ਪਰਮੇਸ਼ੁਰ ਦਾ ਮੰਦਰ ਹੈ, ਪਰਮੇਸ਼ੁਰ ਨੇ ਤੁਹਾਡੇ ਅੰਦਰ ਆ ਕੇ ਵਾਸ ਕਰਨਾ। ਕਿੰਨੀ ਅੱਛੀ ਗੱਲ ਹੈ ਕਿ ਅਸੀਂ ਪਰਮੇਸ਼ੁਰ ਦਾ ਮੰਦਰ ਆ ਔਰ ਉਹਨੇ ਸਾਡੇ ਅੰਦਰ ਆ ਕੇ ਵਾਸ ਕਰਨਾ। ਫਿਰ ਅੱਗੇ ਲਿਖਿਆ ਕਹਿੰਦੇ ਜੇ ਕੋਈ ਪਰਮੇਸ਼ੁਰ ਦੇ ਇਸ ਹੈਕਲ ਦਾ ਨਾਸ਼ ਕਰੇਗਾ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਮੈਂ ਇਸ ਗੱਲ ਦੇ ਉੱਪਰ ਥੋੜ੍ਹਾ ਗੌਰ ਕਰਵਾਉਣਾ ਚਾਹੁੰਦਾ। ਮੇ ਵੀ ਤੁਸੀਂ ਪਹਿਲਾਂ ਕਲਾਮ ਸੁਣਿਆ ਹੋਏਗਾ ਤੇ ਤੁਹਾਨੂੰ ਪਤਾ ਹੋਏਗਾ, ਲੇਕਿਨ ਜਿਹਨਾਂ ਨੇ ਨਹੀਂ ਸੁਣਿਆ ਮੈਂ ਉਹਨਾਂ ਨੂੰ ਦੱਸ ਦਿਆਂ। ਕਹਿੰਦੇ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਪਰਮੇਸ਼ੁਰ ਦਾ ਮੰਦਰ ਹੈ ਔਰ ਪਰਮੇਸ਼ੁਰ ਨੇ ਤੁਹਾਡੇ ਅੰਦਰ ਆ ਕੇ ਵਾਸ ਕਰਨਾ ਹੈ। ਜੇ ਕੋਈ ਪਰਮੇਸ਼ੁਰ ਦੇ ਸਹਿਕਲ ਦਾ ਮੰਦਰ ਦਾ ਨਾਸ਼ ਕਰਦਾ ਤੇ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਹੁਣ ਤੁਹਾਨੂੰ ਤੁਹਾਡੇ ਮਨ ਦੇ ਵਿਚਾਰ, ਤੁਹਾਡੇ ਮਨ ਦੀ ਸੋਚ ਕੀ ਹੋਏਗੀ ਕਿ ਇਹ ਪਰਮੇਸ਼ੁਰ ਦੀ ਹੈਕਲ ਆ, ਪਰਮੇਸ਼ੁਰ ਨੇ ਇਹਦੇ ਅੰਦਰ ਵਾਸ ਕਰਨਾ ਆ। ਔਰ ਸ਼ੈਤਾਨ ਅਗਰ ਇਸ ਗੱਲ ਦਾ ਨੁਕਸਾਨ ਕਰਦਾ ਜਾਂ ਸਾਡੀ ਇਸ ਜ਼ਿੰਦਗੀ ਦਾ ਨੁਕਸਾਨ ਕਰਦਾ ਤੇ ਪਰਮੇਸ਼ੁਰ ਉਹਦਾ ਨੁਕਸਾਨ ਕਰੇਗਾ। ਹਾਲੇਲੂਇਆ। ਕਿ ਸ਼ੈਤਾਨ ਅਗਰ ਪਰਮੇਸ਼ੁਰ ਦੀ ਇਸ ਹੈਕਲ ਦਾ ਨਾਸ਼ ਕਰੇਗਾ ਤੇ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਹਾਂ, ਉਧਰਲੀ ਲਾਈਟ, ਓਵਰਲੀ ਲਾਈਟ ਜਲਾ ਦਿਓ। ਥੈਂਕ ਯੂ ਜੀਸਸ। ਬਾਈਬਲ ਕਹਿੰਦਾ ਜੇ ਕੋਈ ਪਰਮੇਸ਼ੁਰ ਦੀ ਹੈਕਲ ਦਾ ਨਾਸ਼ ਕਰੇਗਾ ਤੇ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਕਿੰਨਾ ਵਿਚਾਰ ਕਰਨ ਵਾਲੀ ਗੱਲ ਆ, ਕਿੰਨਾ ਡੀਪ ਸੋਚਣ ਦੀ ਗੱਲ ਆ ਕਿ ਬਾਈਬਲ ਕੀ ਕਹਿੰਦਾ ਹੈ ਸਾਨੂੰ ਔਰ ਕਿੱਦਾਂ ਅਸੀਂ ਇਹਨੂੰ ਸਮਝਣਾ, ਕਿੱਦਾਂ ਅਸੀਂ ਇਹਨੂੰ ਗ੍ਰਹਿਣ ਕਰਨਾ ਆ। ਹਾਲੇਲੂਇਆ। ਕਹਿੰਦੇ ਤੁਸੀਂ ਪਰਮੇਸ਼ੁਰ ਦੀ ਹੈਕਲ ਆ, ਮੰਦਰ ਆ, ਔਰ ਪਰਮੇਸ਼ੁਰ ਨੇ ਤੁਹਾਡੇ ਅੰਦਰ ਆ ਕੇ ਵਾਸ ਕਰਨਾ। ਜੇ ਕੋਈ ਪਰਮੇਸ਼ੁਰ ਦੀ ਹੈਕਲ ਦਾ ਨਾਸ਼ ਕਰੇਗਾ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਪਰਮੇਸ਼ੁਰ ਨੇ ਸ਼ੈਤਾਨ ਦਾ ਨਾਸ਼ ਨਹੀਂ ਕਰਨਾ, ਯਾਦ ਰੱਖਣਾ। ਇਹ ਵਚਨ ਉਹਨਾਂ ਲੋਕਾਂ ਦੇ ਉੱਪਰ ਆ ਜਿਹੜੇ ਸਮਝ ਗਏ ਆ ਕਿ ਇਹ ਸਰੀਰ ਪਰਮੇਸ਼ੁਰ ਦਾ ਮੰਦਰ ਆ, ਇਹ ਸਰੀਰ ਪਰਮੇਸ਼ੁਰ ਦੀ ਹੈਕਲ ਆ, ਪਰਮੇਸ਼ੁਰ ਨੇ ਇਹਦੇ ਅੰਦਰ ਆ ਕੇ ਵਾਸ ਕਰਨਾ। ਔਰ ਇਹ ਜਾਣਨ ਤੋਂ ਬਾਅਦ ਵੀ ਉਹ ਫਿਰ ਪਾਪ ਦੇ ਵਿੱਚ ਜਾਂਦੇ, ਮਤਲਬ ਇਹਦਾ ਨਾਸ਼ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਬੁਰਾ ਦੇਖਦੇ, ਫਿਰ ਬੁਰਾ ਕਰਦੇ, ਫਿਰ ਵਿਵਚਾਰ ਕਰਦੇ, ਫਿਰ ਨਸ਼ਾ ਕਰਦੇ, ਫਿਰ ਗਾਲਾਂ ਕੱਢਦੇ, ਫਿਰ ਮਖੌਲੀਆਂ ਦੀ ਜੁੰਡੀ 'ਚ ਬਹਿੰਦੇ, ਕ੍ਰੀਏਟ ਕਰਦੇ ਆ ਉਹਨਾਂ ਲੋਕਾਂ ਦੇ ਲਈ ਆ ਕਿ ਜੇ ਕੋਈ ਪਰਮੇਸ਼ੁਰ ਦੇ ਇਸ ਮੰਦਰ ਦਾ ਹੈਕਲ ਦਾ ਨਾਸ਼ ਕਰੇਗਾ ਤੇ ਪਰਮੇਸ਼ੁਰ ਉਹਦਾ ਨਾਸ਼ ਕਰੇਗਾ। ਅੱਜ ਇਸੇ ਲਈ ਜ਼ਿਆਦਾਤਰ ਕ੍ਰਿਸਚਨ ਲੋਕ ਕਰਜ਼ੇ ਦੇ ਵਿੱਚ ਆ, ਗਰੀਬੀ ਦੇ ਵਿੱਚ ਆ, ਲਾਚਾਰੀ ਦੇ ਵਿੱਚ ਆ, ਪਰੇਸ਼ਾਨੀ ਦੇ ਵਿੱਚ ਆ। ਉਹਨਾਂ ਦਾ ਮੇਨ ਰੀਜ਼ਨ ਇਹ ਵੀ ਹੋ ਸਕਦਾ। ਤੁਹਾਨੂੰ ਕੀ ਲੱਗੇ ਕਿ ਪਰਮੇਸ਼ੁਰ ਸ਼ੈਤਾਨ ਦਾ ਨਾਸ਼ ਕਰੇਗਾ? ਨਹੀਂ, ਪਰਮੇਸ਼ੁਰ ਤੁਹਾਡਾ ਨਾਸ਼ ਕਰੇਗਾ ਜਿਹੜੇ ਲੋਕ ਜਾਣ ਬੁੱਝ ਕੇ ਨਸ਼ਾ ਕਰਦੇ, ਪਤਾ ਵੀ ਆ ਕਿ ਇਹ ਪਾਪ ਆ ਫਿਰ ਵੀ ਕਰਦੇ, ਪਤਾ ਵੀ ਆ ਬੁਰਾਈ ਆ ਫਿਰ ਕਰਦੇ, ਪਤਾ ਵੀ ਆ ਝੂਠ ਬੋਲ ਕੇ ਸਾਡਾ ਨੁਕਸਾਨ ਆ ਪਰਮੇਸ਼ੁਰ ਦੀ ਨਜ਼ਰਾਂ ਦੇ ਵਿੱਚ, ਫਿਰ ਵੀ ਕਰਦੇ। ਹਾਲੇਲੂਇਆ। ਮੈਂ ਉਮੀਦ ਕਰਦਾ ਤੁਹਾਨੂੰ ਸਮਝ ਆ ਰਹੀ ਆ
ਜੇ ਅਸੀਂ ਜਾਣ ਗਏ ਕਿ ਇਹ ਪਰਮੇਸ਼ਰ ਦਾ ਮੰਦਰ ਹੈ, ਪਰਮੇਸ਼ਰ ਦੇ ਰਹਿਣ ਦਾ ਸਥਾਨ ਹੈ, ਔਰ ਉਸ ਤੋਂ ਬਾਅਦ ਅਸੀਂ ਨਸ਼ਾ ਕਰਦੇ ਹਾਂ, ਗਲਤ ਕੰਮ ਕਰਦੇ ਹਾਂ, ਬਾਈਬਲ ਦੇ ਅਗੇਂਸਟ ਜਾਂਦੇ ਹਾਂ, ਬਾਈਬਲ ਤੋਂ ਬਾਹਰ ਜਾਂਦੇ ਹਾਂ, ਤੇ ਪਰਮੇਸ਼ਰ ਸਾਡਾ ਨਾਸ਼ ਕਰੇਗਾ, ਸਾਡਾ ਨੁਕਸਾਨ ਕਰੇਗਾ। ਪਰਮੇਸ਼ਰ ਫਿਰ ਖੁਦ ਉਹ ਸਾਡੀ ਵਿਰੋਧਤਾ ਦੇ ਵਿੱਚ ਖੜਾ ਹੋਏਗਾ। ਹਾਲੇਲੂਇਆ। ਇਸ ਗੱਲ ਨੂੰ ਗੌਰ ਕਰਨ ਦੀ ਜ਼ਰੂਰਤ ਹੈ, ਇਸ ਗੱਲ ਦੇ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ। ਹਾਲੇਲੂਇਆ। ਉਮੀਦ ਕਰਦਾ ਤੁਸੀਂ ਸਮਝ ਪਾ ਰਹੇ ਹਾਂ। ਫਿਰ ਉੱਥੇ ਤੁਹਾਡੇ ਮਨ ਦੇ ਵਿੱਚ ਇਹ ਫੀਲ ਨਾ ਹੋਵੇ ਕਿ ਸ਼ੈਤਾਨ ਦਾ ਪਰਮੇਸ਼ੁਰ ਨਾਸ਼ ਕਰੇਗਾ ਕਿਉਂਕਿ ਉਹੀ ਮੈਨੂੰ ਉਕਸਾਉਂਦਾ ਪਿਆ। ਉਹ ਨਹੀਂ ਉਕਸਾਉਂਦਾ, ਬੰਦਾ ਖੁਦ ਪਛਲਾਇਆ ਜਾਂਦਾ, ਖੁਦ ਉਕਸਾਇਆ ਜਾਂਦਾ ਆਪਣੀਆਂ ਇੱਛਾਵਾਂ ਦੇ ਵਿੱਚ, ਆਪਣੀਆਂ ਇੰਦਰੀਆਂ ਦੀ ਕਾਮਨਾਵਾਂ ਨੂੰ ਲੈ ਕੇ। ਹਾਲੇਲੂਇਆ। ਉਮੀਦ ਕਰਦਾ ਤੁਸੀਂ ਸਮਝ ਪਾ ਰਹੇ ਹਾਂ। ਤਾਂ ਜਦੋਂ ਅਸੀਂ ਫਿਰ ਪਾਪ ਨੂੰ ਆਪਣੀ ਜ਼ਿੰਦਗੀ 'ਚ ਥਾਂ ਦੇਵਾਂਗੇ, ਨਸ਼ੇ ਨੂੰ ਆਪਣੀ ਜ਼ਿੰਦਗੀ 'ਚ ਥਾਂ ਦੇਵਾਂਗੇ, ਗਲਤ ਇਨਸਾਨ ਨੂੰ ਆਪਣੀ ਜ਼ਿੰਦਗੀ 'ਚ ਥਾਂ ਦੇਵਾਂਗੇ, ਗਲਤ ਵਿਚਾਰ ਆਪਣੀ ਜ਼ਿੰਦਗੀ ਦੇ ਵਿੱਚ ਰੱਖਾਂਗੇ, ਤੇ ਉਸ ਤੋਂ ਬਾਅਦ ਕੀ ਹੋਏਗਾ? ਪਰਮੇਸ਼ੁਰ ਫਿਰ ਉਸ ਹੈਕਲ ਦਾ ਨਾਸ਼ ਕਰੇਗਾ, ਉਸ ਪਰਸਨ ਦਾ ਨਾਸ਼ ਕਰੇਗਾ। ਬੋਲੋ ਹਾਲੇਲੂਇਆ। ਉਮੀਦ ਕਰਦਾ ਤੁਸੀਂ ਸਮਝ ਪਾ ਰਹੇ। ਪ੍ਰੇਜ਼ ਦੀ ਲਾਰਡ, ਥੈਂਕ ਯੂ ਜੀਸਸ। ਕੀ ਆਪਾਂ ਲਾਈਵ ਹਾਂ? ਓਕੇ। ਉਸ ਤੋਂ ਬਾਅਦ ਵਚਨ ਦਾ ਟਾਈਟਲ ਆ, ਹਿਜ਼ਕੀਆ ਨੇ ਕੀ ਕੀਤਾ? ਹੈਕਲ ਨੂੰ ਸਾਫ਼ ਕੀਤਾ। ਅੱਜ ਵਾਰੀ ਸਾਡੀ ਆ ਹੈਕਲ ਨੂੰ ਸਾਫ਼ ਕਰਨ ਦੀ। ਜੋ ਕਮੀਆਂ ਪਾਈਆਂ ਜਾਂਦੀਆਂ, ਜੋ ਸੰਸਾਰਕ ਕੰਮ ਸਾਡੇ ਅੰਦਰ ਇਕੱਠੇ ਹੋਇਆ, ਲਾਲਚ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਇਨਸਾਨ ਨੂੰ ਲੈ ਕੇ, ਮਨ ਦੇ ਗਲਤ ਵਿਚਾਰ ਨੂੰ ਲੈ ਕੇ, ਅੰਦਰ ਸਾਰੀ ਮੈਲ ਇਕੱਠੀ ਹੋਈ। ਹਾਲੇਲੂਇਆ। ਜਦੋਂ ਫਰਸ਼ ਦੇ ਉੱਪਰ ਡਸਟ ਆ ਜਾਂਦੀ ਆ ਜਾਂ ਮਿੱਟੀ ਪੈ ਜਾਂਦੀ ਆ, ਉਹ ਝਾੜੂ ਦੇ ਨਾਲ ਕਲੀਨ ਹੋ ਜਾਂਦੀ ਆ, ਪਰ ਜ਼ਿਆਦਾ ਕਲੀਨ ਉਹ ਫਿਰ ਪਾਣੀ ਦੇ ਨਾਲ ਹੁੰਦੀ ਜਦੋਂ ਉਹਨੂੰ ਵਾਸ਼ ਕੀਤਾ ਜਾਂਦਾ, ਧੋਇਆ ਜਾਂਦਾ ਆ। ਹਾਲੇਲੂਇਆ। ਅੱਜ ਦੇ ਇਨਸਾਨ ਨੂੰ ਵੀ ਬਪਤਿਸਮਾ ਲੈਣ ਦੀ ਬਹੁਤ ਜ਼ਰੂਰਤ ਹੈ। ਇਹ ਸਰੀਰ ਦੀ ਮੈਲ ਲਾਉਣਾ ਨਹੀਂ ਹੈ, ਬਾਈਬਲ ਇੱਦਾਂ ਕਹਿੰਦਾ। ਬਪਤਿਸਮਾ ਲੈਣਾ ਸਰੀਰ ਦੀ ਮੈਲ ਦਾ ਉਤਾਰਨਾ ਨਹੀਂ ਹੈ, ਇੱਕ ਹੁਕਮ ਨੂੰ ਪੂਰਾ ਕਰਨਾ ਹੈ ਔਰ ਆਪਣੇ ਪਾਪਾਂ ਨੂੰ ਧੋ ਸੁੱਟਣਾ ਹੈ। ਜਿਹੜੇ ਬੋਲ ਕੇ ਤੌਬਾ ਕਰਕੇ ਨਹੀਂ ਧੋ ਹੁੰਦੇ, ਬਪਤਿਸਮਾ ਲੈ ਕੇ ਹੀ ਧੋ ਹੁੰਦੇ ਆ, ਸਾਡੀ ਜ਼ਿੰਦਗੀ 'ਚੋਂ ਖਤਮ ਹੋ ਜਾਂਦੇ ਲਾਈਫ ਟਾਈਮ ਦੇ ਲਈ। ਜਦੋਂ ਅਸੀਂ ਬਪਤਿਸਮਾ ਲੈਂਦੇ, ਡੁਬਕੀ ਲੈਂਦੇ ਹਾਂ ਪਾਣੀ ਦੇ ਅੰਦਰ, ਛਿੱਟੇ ਵਾਲਾ ਨਹੀਂ ਜਾਂ ਹੋਰ ਨਹੀਂ, ਬਹੁਤ ਚੱਲੇ ਅੱਜ ਕੱਲ੍ਹ, ਪਰ ਜੋ ਸਹੀ ਆ ਉਹ ਡੁਬਕੀ ਵਾਲਾ ਆ, ਜੋ ਬਾਈਬਲ ਦੇ ਅਨੁਸਾਰ ਜੋ ਡੁਬਕੀ ਲੈਂਦਾ ਆ, ਪੁਰਾਣੀ ਜ਼ਿੰਦਗੀ ਉਹਦੀ ਪਾਣੀ ਦੇ ਅੰਦਰ ਰਹਿ ਜਾਂਦੀ, ਉਹ ਨਵਾਂ ਬਣ ਕੇ ਬਾਹਰ ਆਉਂਦਾ, ਨਵਾਂ ਜਨਮ ਲੈ ਕੇ ਬਾਹਰ ਆਉਂਦਾ। ਬੋਲੋ ਹਾਲੇਲੂਇਆ। ਅੱਜ ਅਸੀਂ ਉਸ ਮੈਲ ਨੂੰ ਉਤਾਰਨਾ ਆ ਜਿਹੜੀ ਸਾਡੇ ਅੰਦਰ ਆ, ਸਾਡੇ ਦਿਲ ਦੇ ਅੰਦਰ, ਸਾਡੇ ਵਿਚਾਰਾਂ ਦੇ ਅੰਦਰ, ਸਾਡੀ ਜ਼ੁਬਾਨ ਦੇ ਅੰਦਰ ਆ, ਸਾਡੀ ਅੱਖਾਂ ਦੇ ਅੰਦਰ, ਸਾਡੇ ਕੰਨਾਂ ਦੇ ਅੰਦਰ ਆ। ਹਾਲੇਲੂਇਆ। ਸਾਡੇ ਦਿਮਾਗ ਦੇ ਅੰਦਰ ਜਿਹੜੀ ਉਹ ਸੰਸਾਰਕ ਮੈਲ ਆ, ਜਿਹਨੂੰ ਵਾਸ਼ ਕਰ ਦੇਣਾ, ਵਾਸ਼ ਆਊਟ ਹੋ ਜਾਵੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬੋਲੋ ਆਮੇਨ। ਹਾਲੇਲੂਇਆ। ਉਸ ਤੋਂ ਬਾਅਦ ਹਿਜ਼ਕੀਆ ਨੇ ਹੈਕਲ ਨੂੰ ਸਾਫ਼ ਕਰਵਾਇਆ, ਕਲੀਨ ਕਰਵਾਇਆ, ਉਹਦੀ ਮੁਰੰਮਤ ਕਰਵਾਈ। ਉਹਦੇ ਬਾਰੇ ਮੈਂ ਤੁਹਾਡੇ ਨਾਲ ਜਿਹੜਾ ਵਚਨ ਸਾਂਝਾ ਕਰਨਾ ਹੈ। ਯਿਸੂ ਮਸੀਹ ਨੇ ਆਖ ਦਿੱਤਾ ਕਿ ਮੇਰੇ ਪਿਤਾ ਦਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ, ਪਰ ਤੁਸੀਂ ਕਹਿੰਦੇ ਇਹਨੂੰ ਡਾਕੂਆਂ ਦੀ ਖੋਹ ਬਣਾ ਦਿੱਤਾ। ਵਣਜ ਵਪਾਰ, ਪੈਸਾ, ਉੱਥੇ ਵੀ ਲੋਕ ਪੈਸਾ ਕਮਾ ਰਹੇ ਸੀਗੇ, ਹੈਕਲ ਦੇ ਬਾਹਰ ਬੈਠ ਕੇ, ਅੰਦਰ ਬੈਠ ਕੇ। ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਪਰਮੇਸ਼ੁਰ ਦੇ ਭਵਨ ਦੀ ਵੈਲਿਊ ਕੀ ਆ, ਪਰਮੇਸ਼ੁਰ ਦੇ ਘਰ ਦੀ ਵੈਲਿਊ ਕੀ ਆ। ਹਾਲੇਲੂਇਆ। ਕਹਿੰਦੇ ਤੁਸੀਂ ਇਹਨੂੰ ਡਾਕੂਆਂ ਦੀ ਖੋਹ ਬਣਾ ਲਿਆ ਆ, ਤੁਹਾਨੂੰ ਪਤਾ ਨਹੀਂ ਹੈ ਇਹਦੀ ਵੈਲਿਊ ਕੀ। ਇੱਥੇ ਪਰਮੇਸ਼ੁਰ ਨੇ ਵਸਣਾ ਆ, ਪਰਮੇਸ਼ੁਰ ਦਾ ਰਹਿਣ ਬਸੇਰਾ ਆ ਤੁਹਾਡਾ ਜਿਹੜਾ ਸਰੀਰ ਆ, ਇਹਨੂੰ ਪਵਿੱਤਰ ਬਣਾਓ, ਇਹਦੇ ਅੰਦਰ ਜਿੰਨੀ ਮੈਲ ਕੁਚੈਲ ਆ ਸਾਰੀ ਬਾਹਰ ਕੱਢੋ, ਕਿਉਂਕਿ ਪਰਮੇਸ਼ੁਰ ਨੇ ਇੱਥੇ ਵਾਸ ਕਰਨਾ। ਕਿਉਂਕਿ ਜੇ ਅਸੀਂ ਮੈਲ ਨੂੰ ਬਾਹਰ ਨਹੀਂ ਕੱਢਦੇ ਹਾਂ, ਕਲੀਨ ਨਹੀਂ ਕਰਦੇ ਹਾਂ, ਆਪਣੇ ਆਪ ਨੂੰ ਪਵਿੱਤਰ ਨਹੀਂ ਬਣਾਉਂਦੇ ਹਾਂ, ਤੇ ਬਾਈਬਲ ਕਹਿੰਦਾ ਉਹ ਫਿਰ ਨਾਸ਼ ਕਰੇਗਾ। ਜੋ ਕੋਈ ਪਰਮੇਸ਼ੁਰ ਦੀ ਹੈਕਲ ਦਾ ਨਾਸ਼ ਕਰਦਾ, ਕਿਉਂਕਿ ਦਾਰੂ ਬੀੜੀ ਸਿਗਰਟਾਂ ਪੀ ਪੀ ਕੇ ਤੁਸੀਂ ਆਪਣੇ ਜਿਹੜਾ ਪਰਮੇਸ਼ੁਰ ਦੀ ਹੈਕਲ ਹੈ ਤਾਂ ਨਾਸ਼ ਕਰਦੇ, ਤੁਸੀਂ ਆਪਣੇ ਫੇਫੜਿਆਂ ਦਾ ਨੁਕਸਾਨ ਕਰਦੇ, ਲੰਗਸ ਨੂੰ ਡੈਮੇਜ ਕਰਦੇ ਪਏ ਆ, ਜਲਦੀ ਖਤਮ ਹੋ ਜਾਓਗੇ, ਤੁਸੀਂ ਪਰਮੇਸ਼ੁਰ ਦੀ ਹੈਕਲ ਦਾ ਨਾਸ਼ ਕਰਦੇ ਪਏ ਆ। ਜੇ ਹੀ ਤੁਸੀਂ ਤੌਬਾ ਕਰੋ ਔਰ ਪਰਮੇਸ਼ੁਰ ਦੇ ਨਾਲ ਨਾਲ ਚੱਲੋ, ਔਰ ਪਰਮੇਸ਼ੁਰ ਇਸ ਹੈਕਲ ਦੇ ਵਿੱਚ ਵਾਸ ਕਰੇਗਾ, ਔਰ ਜੇ ਕੋਈ ਬੰਦਾ ਇਹਦਾ ਨਾਸ਼ ਕਰਦਾ, ਪਰਮੇਸ਼ੁਰ ਖੁਦ ਉਹਦਾ ਨਾਸ਼ ਕਰੇਗਾ। ਹਾਲੇਲੂਇਆ।
इस गल दे उपर गौर करन दी जरूरत है, ध्यान देन दी जरूरत है कि परमेश्वर ने तुहाडा नाश करना है, तुहाडी जिहड़ी बुद्धि भ्रष्ट कर देनी है। जिदा नबूकदनसर राजा दी होई सीगी, ओनू भी घमंड सीगा, कहिंदा मैं सारा कीता, कहिंदा अज लोग कहिंदा मेरे तों डरदे आ, पूरे आले दुआले दे देशां दे लोग कहिंदा मेरे तों डरदे आ, मैं जित प्राप्त कीती आ, कहिंदा हालेलुया। यही उहदा घमंड जिहड़ा उहनू लै बैठा। और परमेश्वर कहिंदे 7 साल, लगभग 7 साल 7 वरे कहिंदा तेरे उपर बीतणगे, तू जानवर ही बनिया रहेगा, तेरे पैर भी जमीन ते लगणगे, तेरे हाथ भी और तेरी पिठ ते तरे लपेगी। ऐदां फिर नाश करदा है जो कोई परमेश्वर दी हैकल दा नाश करदा, चाहे वह घमंडी हो जावे, चाहे उहनू अपनी प्रार्थना दा घमंड होवे, चाहे उहनू बाइबल पढ़न दा घमंड होवे, चाहे उहनू किसे भी रीति दा घमंड होवे। ज्यादातर बंदे आपां बाइबल दे विच देखे इह घमंड दे कारण भी डिगे आ। और अज अगर असीं इंसानियत तौर ते देखदे आ, बाहर रहिंदे आ, और अज भी लोग घमंड दे नाल भरे पए ने। हालेलुया। उम्मीद करदा तुसीं समझ पा रहे आ। हिजकिया दे बारे गल करदे आ, हैकल दे बारे गल करदे आ भी किद्दां उहने क्लीनअप करवाया आ। और पढ़ते हैं जो असी दूसरा इतिहास और 29 नंबर अध्याय मैं पढ़ना है, तुसी सुनना बड़े ध्यान दे नाल, फिर एक्सप्लेन करांगा तुहानू, समझ समझा के फिर एक्सप्लेन करांगा। दूसरा इतिहास 29 नंबर अध्याय 1 नंबर पंक्ति तो असी कंटिन्यू करना है, तुसी सुनना बड़े ध्यान दे नाल। कहिंदे हिजकिया 25 वरिया का होया, 25 वरिया का होया सी जद उह राज करन लगा, अते ओ 29 वरे यरूशलम विच उहने राज कीता। उहदी माता दा नां अबिया सी, जो यकरिया दी धी सी, अते सब कुछ जो उहदे प्यो दाऊद ने कीता सी, उसने उसे तरह ओह काम कीता जो यहोवा दी निगाह दे विच ठीक सीगा। हालेलुया। उही काम कीता उहने जो खुदा दी नज़रां दे विच ठीक सीगे, उहने बुरा काम नहीं कीता, खुदा दे डर दे विच बणिया रहा, खुदा दे प्यार दे विच बणिया रहा, उहदे हुक्मनामे दे विच बणिया रहा, उहदियां पोथियां नूं पढ़दा रहा। हालेलुया। लिखिया उसने अपने राज दे पहले वरे दे पहले महीने, मतलब अपने राज दे पहले साल दे पहले महीने यहोवा दे भवन दे दरवाजियां नूं खोलिया, जिहड़े कि इस तों पहलां जिन्हां ने राज कीता और उहनां ने बंद करवा दित्ते सीगे, बलियां चढ़ाउणियां, धन्नवाद दियां भेंटां चढ़ाउणियां, संगती करनी, सब उन्होंने बंद करवा दिता, क्लोज करवा दिता सीगा। और जदों हिजकिया राजा जदों अपने राज दे विच आया, अपनी पावर दे विच आया, उन्हें सब तो पहला कहिंदे सब तो पहला उन्हें की कीता, यहोवा दे भवन दे दरवाजियां नूं खोलिया अते उन्हां दी मरम्मत कीती। हालेलुया। अज सानू भी दिल दे दरवाजे नूं खोलण दी जरूरत है और इहदी मरम्मत करन दी जरूरत है। ਇਹ ਵੀ ਪਾਪ ਦੀ ਜੜਿਆ, ਬਾਈਬਲ ਕਹਿੰਦਾ ਹੈ ਪੁੱਜ ਕੇ ਖਰਾਬ ਆ, ਦਿਲ ਕਹਿੰਦਾ ਪੁੱਜ ਕੇ ਖਰਾਬ ਆ, ਧੋਖੇਬਾਜ਼ ਆ, ਇਹ ਬੰਦੇ ਨੂੰ ਧੋਖਾ ਦੇ ਦਿੰਦਾ, ਬੰਦਾ ਸਮਝਦਾ ਕਿ ਮੈਂ ਬਹੁਤ ਅੱਛੇ ਰੀਤੀ ਦੇ ਨਾਲ ਚੱਲਦਾ ਆ ਔਰ ਇਹ ਉਹਨੂੰ ਧੋਖਾ ਦੇ ਕੇ ਰੱਖਦਾ ਹੈ। ਜਿਸ ਦਿਲ ਦੇ ਵਿੱਚ ਖੁਦਾ ਦੇ ਵਚਨ ਨਹੀਂ ਆ ਉਹ ਬੰਦਾ ਹਮੇਸ਼ਾ ਧੋਖਾ ਖਾ ਸਕਦਾ, ਜਦੋਂ ਵੀ ਕਦੋਂ ਵੀ ਧੋਖਾ ਖਾ ਸਕਦਾ ਆ, ਜਿਸ ਦਿਲ ਦੇ ਵਿੱਚ ਖੁਦਾ ਦੇ ਵਚਨ ਨਹੀਂ ਆ, ਖੁਦਾ ਦੀ ਪ੍ਰੈਜੈਂਸ ਨਹੀਂ ਆ, ਖੁਦਾ ਦੇ खुदा दा उदी जिंदगी च जड़ा पहला स्थान नहीं है। बाइबल कहिंदा दिल धोखेबाज आ, पुज के खराब आ, और एक थां ते लिखदा आ शुद्ध दिल वाले खुदा नूं वेखणगे। मैं तुहानूं दस्सिया ना वचन नूं बड़ा तालमेल करके समझण दी जरूरत हुंदी आ, इह दो धारी तलवार आ, एक पासे तसली भी दे दिंदा, दूसरे पासे डरा भी दिंदा आ। हालेलुया। और कहिंदा इह दिल धोखेबाज आ, पुज के खराब आ, कहिंदा, और दूसरे पासे कहिंदा शुद्ध दिल वाले शुद्ध मन वाले एक दिन खुदा नूं वेखणगे। इह शुद्ध कदों होणा जदों इहदे विच वचन समाया जाणा, जद इह दिल जिहड़ा इह हार्ट जिहड़ा आ खुदा दे वचन दे नाल प्रोपर कंप्लीटड भर जाणा आ, उदों इह शुद्ध हो जाणा आ। बोलो आमीन। हालेलुया। ਧੋਖੇਬਾਜ਼ ਜਦੋਂ ਆ, ਧੋਖਾ ਇਹਨੇ ਉਦੋਂ ਦੇਣਾ ਜਦੋਂ ਦਿਲ ਸਾਡਾ ਖਾਲੀ ਆ, ਵਿਹਲਾ ਮਨ ਸ਼ੈਤਾਨ ਦਾ ਘਰ ਆ। ਇਹ ਜਦੋਂ ਇਹ ਖਾਲੀ ਆ, ਵਚਨਾਂ ਦੇ ਨਾਲ ਭਰਿਆ ਨਹੀਂ ਆ, ਖੁਦਾ ਦੀ ਹਜ਼ੂਰੀ ਦੇ ਨਾਲ ਭਰਿਆ ਨਹੀਂ ਆ, ਉਹਦੀਆਂ ਗੱਲਾਂ ਦੇ ਨਾਲ ਭਰਿਆ ਨਹੀਂ ਆ, ਤੁਹਾਨੂੰ ਧੋਖਾ ਦੇ ਸਕਦਾ। ਅੱਜ ਸਾਨੂੰ ਵੀ ਆਪਣੇ ਦਿਲ ਦੇ ਦਰਵਾਜ਼ਿਆਂ ਨੂੰ ਖੋਲ੍ਹਣ ਦੀ ਜ਼ਰੂਰਤ ਆ। ਇਹ ਵੀ ਹੈਕਲ ਆ ਨਾ ਖੁਦਾ ਦੀ। ਹਿਜ਼ਕੀਆ ਨੇ ਵੀ ਦਰਵਾਜ਼ਿਆਂ ਨੂੰ ਖੋਲ੍ਹਿਆ, ਤੇ ਸਭ ਤੋਂ ਪਹਿਲਾਂ ਉਹਨੇ ਦਰਵਾਜ਼ਿਆਂ ਦੀ ਕੀ ਕੀਤਾ, ਲਿਖਿਆ
ਉਹਨੇ ਦਰਵਾਜ਼ਿਆਂ ਨੂੰ ਖੋਲ੍ਹਿਆ ਤੇ ਉਹਨਾਂ ਦੀ ਮੁਰੰਮਤ ਕੀਤੀ। ਅੱਜ ਸਾਨੂੰ ਵੀ ਆਪਣੇ ਇਸ ਖੁਦਾ ਦੇ ਭਵਨ ਦੀ, ਇਸ ਖੁਦਾ ਦੇ ਹੈਕਲ ਦੇ, ਦਿਲ ਦੇ ਦਰਵਾਜ਼ਿਆਂ ਨੂੰ ਖੋਲ੍ਹ ਕੇ ਉਹਦੀ ਮੁਰੰਮਤ ਕਰਨ ਦੀ ਜ਼ਰੂਰਤ ਆ। ਬੋਲੋ ਹਾਲੇਲੂਇਆ। ਉਸ ਤੋਂ ਬਾਅਦ ਕਹਿੰਦਾ ਉਹ ਜਾਜਕਾਂ ਔਰ ਲੇਵੀਆਂ ਨੂੰ ਲੈ ਆਇਆ ਔਰ ਉਹਨਾਂ ਨੂੰ ਪੂਰਬ ਵੱਲ ਮੈਦਾਨ ਵਿੱਚ ਇਕੱਠਿਆਂ ਕੀਤਾ ਤੇ ਉਹਨਾਂ ਨੂੰ ਆਖਿਆ, ਹੇ ਲੇਵੀਓ ਮੇਰੀ ਸੁਣੋ, ਹੁਣ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ, ਕਿਉਂਕਿ ਉਹ ਅਪਵਿੱਤਰ ਹੋ ਗਏ ਸੀਗੇ ਜਦੋਂ ਆਪਣੀ ਬੁਲਾਹਟ ਨੂੰ ਭੁੱਲ ਗਏ। ਜਦੋਂ ਇਕੱਲਿਆਂ ਚੱਲਣ ਦੀ ਵਾਰੀ ਆਈ, ਖੁਦਾ ਨੇ ਹੱਥ ਰੱਖਿਆ ਸਿਰ ਤੇ ਤਾਂ ਬੜਾ ਵਧੀਆ ਜੋਸ਼ ਨਾਲ ਦੁਆ ਚੱਲੀ। ਅੱਜ ਵੀ ਇੱਦਾਂ ਹੁੰਦਾ, ਜਦੋਂ ਖੁਦਾ ਕਿਰਪਾ ਕਰਦਾ ਆਪਣਾ ਹੱਥ ਰੱਖਦਾ, ਬੜਾ ਅਜੀਬ ਰੀਤੀ ਦੇ ਨਾਲ ਬੰਦਾ ਵੱਧਦਾ ਖੁਦਾ 'ਚ। ਬਾਈਬਲ 24 ਘੰਟੇ, ਬਾਈਬਲ ਰਾਤ ਰਾਤ ਭਰ, ਬਾਈਬਲ ਪ੍ਰਾਰਥਨਾ, ਨਾਈਟ ਪ੍ਰੇਰਾ, ਫਾਸਟਿੰਗ ਪ੍ਰੇਰਾ ਕੰਟੀਨਿਊਸਲੀ, ਔਰ ਰੱਬ ਰੱਬ ਉਹਦੀ ਜ਼ੁਬਾਨ ਦੇ ਉੱਤੇ ਹੁੰਦਾ। ਕਿਉਂ? ਕਿਉਂਕਿ ਖੁਦਾ ਦਾ ਹੱਥ ਉਹਦੇ ਉੱਪਰ ਹੈ ਨਾ। ਪਰ ਇੱਕ ਟਾਈਮ ਆਉਂਦਾ ਜਦੋਂ ਖੁਦਾ ਹੱਥ ਚੱਕਦਾ, ਤਾਂ ਜੋ ਉਹਨੇ ਤੁਹਾਨੂੰ ਟ੍ਰੇਨਿੰਗ ਦੇ ਦਿੱਤੀ ਆ, ਜੋ ਉਹਨੇ ਤੁਹਾਡੇ ਅੱਗੇ ਦਾਇਰਾ ਸੈੱਟ ਕਰ ਦਿੱਤਾ ਆ, ਜੋ ਉਹਨੇ ਤੁਹਾਨੂੰ ਦੱਸ ਦਿੱਤਾ ਤੁਹਾਡੀ ਜ਼ਿੰਦਗੀ ਹੈ ਕੀ ਆ, ਰੋਜ਼ੇ ਰੱਖਣਾ, ਨਾਈਟ ਪ੍ਰੇਅਰ ਕਰਨਾ, ਫਾਸਟਿੰਗ ਪ੍ਰੇਅਰ ਕਰਨਾ, ਬਾਈਬਲ ਪੜ੍ਹਨਾ, ਚਰਚ ਜਾਣਾ, ਆਤਮਕ ਸੰਗਤੀ ਕਰਨਾ, ਆਤਮਕ ਭੈਣ ਭਰਾਵਾਂ ਦੇ ਨਾਲ ਸੰਗਤੀ ਕਰਨਾ, ਇਹ ਨਹੀਂ ਵੀ ਚਰਚ 'ਚ ਵੀ ਨੱਚਣਾ ਅਤੇ ਡੀਜਿਆਂ 'ਤੇ ਵੀ ਨੱਚਣਾ, ਇਹ ਵੀ ਉਹਨੇ ਦੱਸ ਦਿੱਤਾ। ਸਾਰੀਆਂ ਗੱਲਾਂ ਉਹਨਾਂ ਨੇ ਤੁਹਾਨੂੰ ਦੱਸ ਦਿੱਤੀਆਂ, ਦਾਇਰਾ ਦੱਸ ਦਿੱਤਾ, ਔਰ ਫਿਰ ਉਹਨੇ ਹੱਥ ਚੱਕਣਾ ਔਰ ਅਸੀਂ ਉਸੇ ਦਾਇਰੇ ਦੇ ਵਿੱਚ ਬਣੇ ਰਹਿਣਾ। ਪਰ ਮੋਸਟਲੀ ਜ਼ਿਆਦਾਤਰ ਲੋਕ ਇਸ ਦਾਇਰੇ ਤੋਂ ਬਾਹਰ ਹੋ ਜਾਂਦੇ ਆ, ਇਸ ਦਾਇਰੇ ਤੋਂ ਬਾਹਰ ਹੋ ਜਾਂਦੇ ਆ, ਔਰ ਫਿਰ ਖੁਦਾ ਦੀ ਹੈਕਲ ਜਿਹੜੀ ਆ ਫਿਰ ਡਾਕੂਆਂ ਦੀ ਖੋਹ ਬਣ ਜਾਂਦੀ। ਕਦੀ ਫਿਲਮੀ ਵੀ ਗਾਣੇ, ਫਿਰ ਕਦੀ ਸੰਸਾਰ ਵਾਲੇ ਵੀ ਗਾਣੇ ਔਰ ਭਜਨ ਵੀ। ਹਾਲੇਲੂਇਆ। ਫਿਰ ਉਹ ਕੀ ਕਰਦਾ? ਕਹਿੰਦਾ ਜੋ ਮੇਰੇ ਘਰ ਦੀ ਜਾਂ ਮੇਰੇ ਹੈਕਲ ਦੀ ਜਾਂ ਮੇਰੇ ਮੰਦਰ ਦੀ ਨੁਕਸਾਨ ਕਰਦਾ, ਜਿਹਨੂੰ ਨਾਸ਼ ਕਰਦਾ, ਕਹਿੰਦਾ ਮੈਂ ਉਹਦਾ ਨਾਸ਼ ਕਰਾਂਗਾ। ਕਹਿੰਦਾ ਫਿਰ ਮੈਂ ਉਹਦਾ ਨਾਸ਼ ਕਰਾਂਗਾ। ਇਹ ਖੁਦਾ ਨੇ ਕਿਹਾ ਆ। ਕਹਿੰਦਾ ਜੋ ਕੋਈ ਮੇਰੀ ਇਸ ਹੈਕਲ ਦਾ ਨਾਸ਼ ਕਰੇਗਾ, ਮੈਂ ਉਹਦਾ ਨਾਸ਼ ਕਰਾਂਗਾ। ਫਿਰ ਸਮਝਣ ਦੀ ਜ਼ਰੂਰਤ ਆ, ਫਿਰ ਸਾਨੂੰ ਕਿੰਨਾ ਡਰਨ ਦੀ ਜ਼ਰੂਰਤ ਆ। ਕਹਿੰਦਾ ਜਿਉਂਦੇ ਪਰਮੇਸ਼ੁਰ ਦੇ ਹੱਥਾਂ 'ਚ ਪੈਣਾ ਬਹੁਤ ਭਿਆਨਕ ਗੱਲ ਆ, ਇਹ ਕੋਈ ਆਮ ਗੱਲ ਨਹੀਂ ਆ, ਇਹ ਕੋਈ ਨੋਰਮਲ ਗੱਲ ਨਹੀਂ ਆ ਕਿ ਤੁਹਾਨੂੰ ਲੱਗੇ ਕਿ ਚਲੋ ਠੀਕ ਆ ਜੀ, ਕ੍ਰਿਸਚੈਨਿਟੀ ਦੇ ਵਿੱਚ ਆ ਗਏ ਹਾਂ, ਚਰਚ ਆ ਰਹੇ ਹਾਂ, ਬਾਈਬਲ ਪੜ੍ਹ ਰਹੇ ਹਾਂ, ਠੀਕ ਆ, ਬਟ ਬਹੁਤ ਉਤਾਵ ਚੜ੍ਹਾਵ ਆਉਣੇ ਆ ਜ਼ਿੰਦਗੀ ਦੇ ਵਿੱਚ, ਕੁਝ ਛੱਡਣਾ ਪੈਣਾ, ਕੁਝ ਲੈਣਾ ਪੈਣਾ, ਕੁਝ ਫੜਨਾ ਪੈਣਾ, ਕੁਝ ਤਿਆਗਣਾ ਪੈਣਾ, ਬਹੁਤ ਕੁਝ ਆ। ਅਗਰ ਕੁਝ ਕਰਨਾ ਚਾਹੁੰਦੇ ਹਾਂ, ਅਗਰ ਨਹੀਂ ਕਰਨਾ ਚਾਹੁੰਦੇ ਹਾਂ ਤਾਂ ਟਾਈਮ ਪਾਸ ਤਾਂ ਫਿਰ ਤੁਸੀਂ ਕਰ ਹੀ ਰਹੇ ਹਾਂ, ਜਿੰਨੇ ਵੀ ਸਾਲਾਂ ਤੋਂ ਤੁਸੀਂ ਕਰ ਰਹੇ ਹਾਂ। ਹਾਲੇਲੂਇਆ। ਔਰ ਅੱਗੇ ਇਸ ਤਰ੍ਹਾਂ ਕਰਕੇ ਲਿਖਿਆ, ਕਹਿੰਦਾ ਉਹਨੇ ਜਾਜਕਾਂ ਨੂੰ, ਜਾਜਕਾਂ ਦਾ ਜੋ ਕੰਮ ਸੀਗਾ ਬਲੀਆਂ ਚੜਾਉਣੀਆਂ ਲੋਕਾਂ ਦੀਆਂ, ਧੰਨਵਾਦ ਦੀਆਂ, ਪਾਪ ਦੀਆਂ, ਮੈਦੇ ਦੀਆਂ, ਜੋ ਵੀ ਸੀਗੀਆਂ ਉਸ ਸਮੇਂ ਦੇ ਉੱਪਰ, ਇਹ ਜਾਜਕ ਜਿਹੜੇ ਉਦੋਂ ਇਹ ਕੰਮ ਕਰਦੇ ਹੁੰਦੇ ਸੀਗੇ, ਔਰ ਲੇਵੀ ਭਵਨ ਦੇ ਅੰਦਰਲੇ ਸਮਾਨ ਦੀ ਜਿਹੜੀ ਆ ਸੁਰੱਖਿਆ, ਕਲੀਨਅਪ, ਇਹ ਸਾਰਾ ਕੁਝ, ਡਸਟਿੰਗ ਵਗੈਰਾ ਸਾਰਾ ਕੁਝ ਕਰਦੇ ਹੁੰਦੇ ਸੀਗੇ। ਖੁਦਾ ਦੀ ਉਸ ਜਗ੍ਹਾ ਦੇ ਉੱਪਰ ਜਾਂਦੇ ਸੀਗੇ ਜਿੱਥੇ ਬਹੁਤ ਰੇਅਰਲੀ ਲੋਕ ਜਾ ਸਕਦੇ ਸੀਗੇ। ਔਰ ਫਿਰ ਕੀ ਹੁੰਦਾ? ਕਹਿੰਦੇ ਉਹਨਾਂ ਨੇ ਇੱਕ ਹਿਜ਼ਕੀਆ ਨੇ ਇਕੱਠੇ ਕੀਤਾ, ਉਹਨਾਂ ਨੂੰ ਬੁਲਵਾ ਪੇਚਿਆ, ਇਕੱਠੇ ਹੋਏ, ਫਿਰ ਉਹਨਾਂ ਨੇ ਦੱਸਿਆ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ ਕਿਉਂਕਿ ਤੁਸੀਂ ਆਪਣੇ ਆਪ ਨੂੰ ਭ੍ਰਿਸ਼ਟ ਕਰ ਲਿਆ ਆ, ਤੁਸੀਂ ਆਪਣੇ ਆਪ ਨੂੰ ਭ੍ਰਿਸ਼ਟ ਕਰ ਲਿਆ। ਔਰ ਉਸ ਤੋਂ ਬਾਅਦ ਲਿਖਿਆ, ਕਹਿੰਦੇ ਉਹ ਜਾਜਕਾਂ ਤੇ ਲੇਵੀਆਂ ਨੂੰ ਲੈ ਆਇਆ ਤੇ ਉਹਨਾਂ ਨੂੰ ਪੂਰਬ ਵੱਲ ਮੈਦਾਨ ਵਿੱਚ ਇਕੱਠੇ ਕੀਤਾ ਔਰ ਉਹਨਾਂ ਨੂੰ ਆਖਿਆ, ਹੇ ਲੇਵੀਓ ਮੇਰੀ ਸੁਣੋ, ਹੁਣ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ ਔਰ ਆਪਣੇ ਪਿਓ ਦਾਦਿਆਂ ਦੇ ਪਰਮੇਸ਼ੁਰ ਦੇ ਇਸ ਭਵਨ ਨੂੰ ਵੀ ਪਵਿੱਤਰ ਕਰੋ ਅਤੇ ਇਸ ਪਵਿੱਤਰ ਅਸਥਾਨ ਵਿੱਚੋਂ ਮੈਲ ਨੂੰ ਕੱਢ ਕੇ ਬਾਹਰ ਲੈ ਜਾਓ। ਬੋਲੋ ਆਮੇਨ, ਹਾਲੇਲੂਇਆ। ਕਹਿੰਦਾ ਉਹਨੇ ਇਕੱਠੇ ਕਰਕੇ ਬੋਲਿਆ ਕਿ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ ਔਰ ਯਹੋਵਾ ਦੇ ਵੀ ਇਸ ਭਵਨ ਨੂੰ ਪਵਿੱਤਰ ਕਰੋ, ਯਹੋਵਾ ਦੇ ਇਸ ਅਸਥਾਨ ਨੂੰ ਪਵਿੱਤਰ ਕਰੋ ਔਰ ਇਹਦੇ ਅੰਦਰ ਜਿੰਨੀ ਮੈਲ ਆ ਸਾਰੀ ਬਾਹਰ ਕੱਢ ਕੇ ਲੈ ਜਾਓ। ਬੋਲੋ ਆਮੇਨ। ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਹੀ ਹਰ ਤਰ੍ਹਾਂ ਦੀ ਮੈਲ ਜਿਹੜੀ ਸੰਸਾਰਕ ਅਭਿਲਾਸ਼ਾਵਾਂ ਦੇ ਨਾਲ ਭਰੀ ਆ, ਸੰਸਾਰਕ ਰੀਤੀ ਦੇ ਨਾਲ ਭਰੀ ਹੋਈ ਆ, ਸਰੀਰ ਦੀਆਂ ਕਾਮਨਾਵਾਂ ਦੇ ਨਾਲ ਭਰੀ ਹੋਈ ਆ, ਸਾਰੀ ਉਹ ਮੈਲ ਜਿਹੜੀ ਆ ਯਿਸੂ ਮਸੀਹ ਦੇ ਨਾਮ 'ਚ ਅੱਜ ਹੀ ਪਰਮੇਸ਼ਵਰ ਦੀ ਇਸ ਹੈਕਲ ਦੇ ਵਿੱਚੋਂ ਬਾਹਰ ਨਿਕਲ ਜਾਵੇ। ਬੋਲੋ ਆਮੇਨ, ਹਾਲੇਲੂਇਆ। ਔਰ ਤੁਸੀਂ ਕਲੀਨ ਹੋ ਜਾਓ, ਜਿੱਦਾਂ ਉਹਨੇ ਖੁਦਾ ਦੀ ਹੈਕਲ ਨੂੰ ਕਲੀਨ ਕੀਤਾ, ਅੱਜ ਅਸੀਂ ਵੀ ਖੁਦਾ ਦੀ ਹੈਕਲ ਨੂੰ ਕਲੀਨ ਕਰਨਾ ਹੈ। ਬੋਲੋ ਹਾਲੇਲੂਇਆ। ਚਰਚ ਦੇ ਵਿੱਚ ਸੇਵਾ ਕਰਨੀ ਬਹੁਤ ਅੱਛੀ, ਕਈ ਲੋਕ ਬੜਾ ਵੱਧ ਚੜ੍ਹ ਕੇ ਕਰਦੇ ਆ, ਮੈਂ ਉਹਨਾਂ ਦੀ ਤਾਰੀਫ ਵੀ ਕਰਦਾ ਜਿਹੜੇ ਲੋਕ ਖੁਦਾ ਦੇ ਭਵਨ ਨੂੰ ਕਲੀਨਅਪ ਕਰਦੇ ਆ, ਡਸਟਿੰਗ ਕਰਦੇ ਆ ਔਰ ਕੇਅਰ ਕਰਦੇ ਆ ਖੁਦਾ ਦੇ ਜਿਹੜਾ ਭਵਨ ਦੇ ਵਿੱਚ ਸਮਾਨ ਹੁੰਦਾ ਆ।
ਤੁਸੀਂ ਆਪਣੇ ਘਰ ਦਾ ਸਮਾਨ ਦੇਖੋ ਕਿੰਨਾ ਕਾਸਟਲੀ ਆ ਔਰ ਚਰਚ ਦਾ ਜਿਹੜਾ ਸਮਾਨ ਆ ਉਸ ਤੋਂ ਵੀ ਜ਼ਿਆਦਾ ਕਾਸਟਲੀ ਹੁੰਦਾ ਆ ਔਰ ਮੁਬਾਰਕ ਉਹ ਲੋਕ ਆ ਜਿਹੜੇ ਖੁਦਾ ਦੇ ਘਰ ਦੇ ਜਿਹੜੇ ਸਮਾਨ ਦੀ ਕੇਅਰ ਕਰਦੇ ਆ ਹਾਲੇਲੂਇਆ ਮੇ ਗੋਡ ਬਲੈਸ ਖੁਦਾਵੰਦ ਦੇ ਜ਼ਿੰਦਾ ਨਾਮ ਦੇ ਵਿੱਚ ਮੈਂ ਉਹਨਾਂ ਨੂੰ ਬਰਕਤ ਦਿੰਦਾ ਮੈਂ ਉਹਨਾਂ ਨੂੰ ਆਸ਼ੀਸ਼ ਦਿੰਦਾ ਆ ਜਿਹੜੇ ਲੋਕ ਖੁਦਾਵੰਦ ਦੇ ਭਵਨ ਦੇ ਸਮਾਨ ਦੀ ਚਿੰਤਾ ਕਰਦੇ ਆ ਕੇਅਰ ਕਰਦੇ ਸੰਭਾਲ ਕੇ ਰੱਖਦੇ ਆ ਡਸਟਿੰਗ ਕਰਦੇ ਆ ਕਲੀਨ ਅਪ ਕਰਦੇ ਆ ਔਰ ਅੱਗੇ ਲਿਖਿਆ ਕਹਿੰਦਾ ਇਸ ਭਵਨ ਨੂੰ ਵੀ ਪਵਿੱਤਰ ਕਰੋ ਅਤੇ ਇਸ ਪਵਿੱਤਰ ਅਸਥਾਨ ਵਿੱਚੋਂ ਮੈਲ ਨੂੰ ਕਹਿੰਦਾ ਕੱਢ ਕੇ ਬਾਹਰ ਲੈ ਜਾਓ ਕਿਉਂ ਜੋ ਸਾਡੇ ਪਿਓ ਦਾਦਿਆਂ ਨੇ ਬੇਈਮਾਨੀ ਕੀਤੀ ਜਿਹਦੇ ਕਰਕੇ ਮੈਲ ਅੰਦਰ ਆ ਗਈ ਅੱਜ ਵੀ ਲੋਕ ਜਦੋਂ ਬੇਈਮਾਨੀ ਕਰਦੇ ਖੁਦਾ ਦੇ ਨਾਲ ਕਹਿੰਦੇ ਅਸੀਂ ਮਸੀਹ ਹਾਂ ਪਰ ਮਸੀਹ ਵਾਲੇ ਕੰਮ ਨੇ ਕਹਿੰਦੇ ਅਸੀਂ ਚਰਚ ਜਾਂਦੇ ਪਰ ਚਰਚ ਜਾਣ ਵਾਲੇ ਕੰਮ ਨੇ ਕਿੰਨੇ ਸਾਲਾਂ ਤੋਂ ਚਰਚ ਆ ਰਹੇ ਆ ਪਰ ਪਵਿੱਤਰ ਆਤਮਾ ਹਾਲੇ ਤੱਕ ਪਾਇਆ ਨਹੀਂ ਇਹਦਾ ਮਤਲਬ ਬੰਦਾ ਬੇਈਮਾਨੀ ਦੇ ਵਿੱਚ ਆ ਕਿਉਂਕਿ ਜਿਸ ਦਿਨ ਉਹ ਇਮਾਨਦਾਰੀ ਚ ਆਇਆ ਉਸੇ ਦਿਨ ਪਵਿੱਤਰ ਆਤਮਾ ਉੱਤਰ ਜਾਣਾ ਹਾਲੇਲੂਇਆ ਬਾਈਬਲ ਨੂੰ ਪੜ੍ਹ ਰਹੇ ਹਾਂ ਸਮਝ ਨਹੀਂ ਲੱਗਦਾ ਕਿੰਨੇ ਸਾਲ ਹੋ ਗਏ ਸਾਨੂੰ ਚਰਚ ਆਉਂਦਿਆਂ ਜਾਂਦਿਆਂ ਰਹਿੰਦਿਆਂ ਕਿਉਂਕਿ ਅਸੀਂ ਹਲੇ ਬੇਈਮਾਨੀ ਦੇ ਵਿੱਚ ਆ ਤਾਂਹੀਓ ਬੁੱਧ ਨਹੀਂ ਖੁੱਲਦੀ ਪਈ ਬੁੱਧ ਦਾ ਖੁੱਲਣਾ ਵੀ ਖੁਦਾ ਦੇ ਵੱਲੋਂ ਵਚਨ ਦਾ ਸਮਝਣਾ ਵਚਨ ਦਾ ਖੁੱਲਣਾ ਇਹ ਖੁਦਾ ਦੇ ਵੱਲੋਂ ਆ ਤੁਸੀਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋਵੋ ਤਾਂਹੀਓ ਕਹਿੰਦਾ ਉਹਨੇ ਮੂਰਖਾਂ ਨੂੰ ਚੁਣ ਲਿਆ ਤਾਂ ਜੋ ਬੁੱਧਵਾਨ ਜਿਹੜੇ ਆਪਣੀ ਸਟੱਡੀ ਦੇ ਉੱਪਰ ਮਾਣ ਰੱਖਦੇ ਆ ਆਪਣੇ ਸ਼ਾਰਪ ਮਾਈਂਡ ਦੇ ਉੱਪਰ ਕਮੰਡ ਕਰਦੇ ਆ ਕਹਿੰਦੇ ਉਹਨੇ ਮੂਰਖਾਂ ਨੂੰ ਚੁਣ ਲਿਆ ਤਾਂ ਜੋ ਏਦਾਂ ਦੇ ਲੋਕਾਂ ਨੂੰ ਸ਼ਰਮਿੰਦਾ ਕਰੇ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ ਸੰਸਾਰ ਦਾ ਬੰਦਾ ਬਾਈਬਲ ਦਾ ਭੇਦ ਨਹੀਂ ਖੋਲ ਸਕਦਾ ਜਦ ਤੱਕ ਉਹ ਅਧੀਨਗੀ ਚ ਨਹੀਂ ਆਉਂਦਾ ਖੁਦਾ ਦੇ ਜਦ ਤੱਕ ਉਹ ਸਮਝਦਾ ਨਹੀਂ ਆ ਕਿ ਇਹ ਹੈਕਲ ਖੁਦਾ ਦੇ ਰਹਿਣ ਦਾ ਸਥਾਨ ਆ ਬੋਲੋ ਹਾਲੇਲੂਇਆ ਜਦ ਤੱਕ ਉਹ ਆਪਣੇ ਆਪ ਨੂੰ ਹਲੀਮ ਨਹੀਂ ਕਰਦਾ ਅਧੀਨ ਨਹੀਂ ਕਰਦਾ ਬੇਸ਼ੱਕ ਉਹ ਕਿੰਨਾ ਵੱਡਾ ਵੀ ਕਿਉਂ ਨਾ ਉਹਨੇ ਸਟੱਡੀ ਕੀਤੀ ਹੋਵੇ ਪ੍ਰੋਫੈਸਰ ਹੋਵੇ ਜੋ ਕੁਝ ਵੀ ਹੋਵੇ ਸਾਇੰਟਿਸਟ ਹੋਵੇ ਜੋ ਕੁਝ ਵੀ ਹੋਵੇ ਉਹ ਇਹਦੇ ਭੇਦ ਨੂੰ ਨਹੀਂ ਖੋਲ ਸਕਦਾ ਪੜ੍ਹ ਸਕਦਾ ਹੈ ਇਹਨੂੰ ਪਰ ਇਹਨੂੰ ਸਮਝਣਾ ਵੀ ਖੁਦਾ ਦੇ ਵੱਲੋਂ ਇਹਨੂੰ ਸਮਝਣਾ ਆਮ ਬੰਦੇ ਦੀ ਗੱਲ ਨਹੀਂ ਹੈ ਨੋਰਮਲ ਗੱਲ ਨਹੀਂ ਹੈ ਛੋਟੀ ਗੱਲ ਨਹੀਂ ਹੈ ਇਹਨੂੰ ਸਮਝਣਾ ਜੇ ਤੁਸੀਂ ਪੜ੍ਹ ਰਹੇ ਹੋ ਤੁਹਾਨੂੰ ਸਮਝ ਆ ਰਿਹਾ ਇਟ ਮੀਨਸ ਖੁਦਾਵੰਦ ਦੀ ਕਿਰਪਾ ਤੁਹਾਡੇ ਉੱਪਰ ਆ ਔਰ ਅੱਗੇ ਲਿਖਿਆ ਕਹਿੰਦਾ ਸਾਡੇ ਪਿਓ ਦਾਦਿਆਂ ਨੇ ਬੇਈਮਾਨੀ ਕੀਤੀ ਜੋ ਯਹੋਵਾ ਸਾਡੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਬੁਰਾ ਹੈ ਸੋ ਹੀ ਕਹਿੰਦਾ ਉਹਨਾਂ ਨੇ ਕੀਤਾ ਔਰ ਪਰਮੇਸ਼ਵਰ ਨੂੰ ਵਿਸਾਰ ਦਿੱਤਾ ਔਰ ਲਿਖਿਆ ਯਹੋਵਾ ਦੇ ਡੇਰੇ ਵੱਲੋਂ ਆਪਣਾ ਮੂੰਹ ਮੋੜ ਲਿਆ ਮਤਲਬ ਉਹਦੀ ਹਜ਼ੂਰੀ ਤੋਂ ਮੂੰਹ ਮੋੜ ਲਿਆ ਉਹਦੇ ਭਵਨ ਤੋਂ ਮੂੰਹ ਮੋੜ ਲਿਆ ਉਹਦੇ ਉਹਦੇ ਵਚਨ ਤੋਂ ਮੂੰਹ ਮੋੜ ਲਿਆ ਉਹਦੇ ਡਰ ਉਹਦੇ ਪਿਆਰ ਤੋਂ ਮੂੰਹ ਮੋੜ ਲਿਆ ਆਪਣੇ ਆਪ ਤੋਂ ਉਹਨਾਂ ਨੇ ਵੱਖਰਾ ਕਰ ਲਿਆ ਪਹਿਲਾਂ ਖੁਦਾ ਦੇ ਡਰ 'ਚ ਰਹਿ ਰਹੇ ਸੀ ਅੱਜ ਆਪਣੀ ਮਰਜ਼ੀ ਦੇ ਨਾਲ ਜੀ ਰਹੇ ਆ ਪਹਿਲਾਂ ਖੁਦਾ ਦੇ ਘਰ 'ਚ ਸਮੇਂ ਬਿਤਾਇਆ ਜਾਂਦਾ ਸੀ ਅੱਜ ਆਪਣੀ ਮਰਜ਼ੀ ਦੇ ਨਾਲ ਸਮੇਂ ਬਿਤਾਇਆ ਜਾਂਦਾ ਡਿਫਰੈਂਸ ਆ ਗਿਆ ਨਾ ਉਦੋਂ ਹੱਥ ਕਿਰਪਾ ਵਾਲਾ ਉੱਪਰ ਸੀਗਾ ਉਦੋਂ ਫ੍ਰੀ ਵੀ ਬੈਠੇ ਹਾਂ ਚਲੋ ਭਵਨ ਦੇ ਵਿੱਚ ਫ੍ਰੀ ਬੈਠੇ ਹਾਂ ਚਲੋ ਪ੍ਰਾਰਥਨਾ ਕਰੀਏ ਫ੍ਰੀ ਬੈਠੇ ਹਾਂ ਚਲੋ ਬਾਈਬਲ ਪੜ੍ਹੀਏ ਫ੍ਰੀ ਬੈਠੇ ਹਾਂ ਚਲੋ ਭੈਣ ਭਰਾਵਾਂ ਨੂੰ ਇਕੱਠੇ ਕਰਕੇ ਅਸੀਂ ਆਤਮਕ ਜਾਗ੍ਰਿਤੀ ਕਰੀਏ ਪ੍ਰਾਰਥਨਾ ਕਰੀਏ ਹਾਂ ਔਰ ਜਦੋਂ ਉਹ ਕਿਰਪਾ ਵਾਲਾ ਹੱਥ ਚੱਕਿਆ ਗਿਆ ਜਦੋਂ ਖੁਦ ਦਾਇਰੇ ਦੇ ਅੰਦਰ ਹੀ ਰਹਿਣਾ ਸੀਗਾ ਔਰ ਉਦੋਂ ਅਸੀਂ ਬਾਹਰ ਨਿਕਲ ਗਏ ਫਿਰ ਖੁਦਾ ਦੀ ਹੈਕਲ ਪ੍ਰਿਸ਼ਟ ਹੋ ਗਈ ਇਹ ਡਾਕੂਆਂ ਦੀ ਖੋਹ ਬਣ ਗਈ ਇਹਦੇ ਅੰਦਰ ਮੈਲ ਇਕੱਠੀ ਹੋ ਗਈ ਔਰ ਅੱਜ ਵਚਨ ਦੇ ਅਨੁਸਾਰ ਅੱਜ ਅਸੀਂ ਉਸ ਮੈਲ ਨੂੰ ਬਾਹਰ ਕੱਢਣਾ ਹੈ ਹਿਜਕੀਆ ਕਹਿੰਦਾ ਲੇਵੀਆਂ ਨੂੰ ਔਰ ਜਾਜਕਾਂ ਨੂੰ ਕਹਿੰਦਾ ਯਹੋਵਾ ਦੇ ਭਵਨ ਦੇ ਵਿੱਚ ਜਿੰਨੀ ਵੀ ਮੈਲ ਤੁਹਾਨੂੰ ਦਿਖਦੀ ਆ ਸਾਰੀ ਇਕੱਠੀ ਕਰਕੇ ਬਾਹਰ ਸੁੱਟ ਦਿਓ ਕਹਿੰਦਾ ਔਰ ਆਪਣੇ ਆਪ ਨੂੰ ਪਵਿੱਤਰ ਕਰੋ ਯਹੋਵਾ ਦੇ ਭਵਨ ਨੂੰ ਵੀ ਪਵਿੱਤਰ ਕਰੋ ਕਹਿੰਦਾ ਯਹੋਵਾ ਦੇ ਇਸ ਭਵਨ ਨੂੰ ਪਵਿੱਤਰ ਕਰੋ ਬੋਲੋ ਆਮੀਨ ਹਾਲੇਲੂਇਆ ਬੋਲੋ ਅੱਜ ਮੈਂ ਖੁਦਾ ਦੇ ਭਵਨ ਨੂੰ ਅੱਜ ਮੈਂ ਯਹੋਵਾ ਦੇ ਰਹਿਣ ਦੇ ਸਥਾਨ ਨੂੰ ਅੱਜ ਮੈਂ ਉਹਦੀ ਹੈਕਲ ਨੂੰ ਅੱਜ ਮੈਂ ਉਹਦੇ ਮੰਦਰ ਨੂੰ ਪਵਿੱਤਰ ਕਰਾਂਗਾ ਅੱਜ ਮੈਂ ਸਾਰੀ ਮੈਲ ਬਾਹਰ ਕੱਢਦਾ ਆ ਅੱਜ ਮੈਂ ਸਾਰੀ ਮੈਲ ਬਾਹਰ ਕੱਢਦੀ ਆ ਬੋਲੋ ਹਾਲੇਲੂਇਆ ਅੱਜ ਨੂੰ ਪਵਿੱਤਰ ਕਰਨ ਦੀ ਜ਼ਰੂਰਤ ਅੱਜ ਖੁਦਾ ਦੀ ਹੈਕਲ ਨੂੰ ਇਮਾਨਦਾਰੀ ਦੇ ਵਿੱਚ ਲੈ ਕੇ ਆਉਣ ਦੀ ਜ਼ਰੂਰਤ ਹੈ ਕਿਉਂਕਿ ਸਾਡੇ ਪਿਓ ਦਾਦਿਆਂ ਨੇ ਬੇਈਮਾਨੀ ਦੇ ਕਰਕੇ ਸ਼ਰਾਬ ਆਪਣੇ ਉੱਪਰ ਲੈ ਲਏ ਪਾਪ ਆਪਣੇ ਉੱਪਰ ਲੈ ਲਏ ਬੁਰਾਈ ਆਪਣੇ ਉੱਪਰ ਲੈ ਲਈ ਨਿੰਦਿਆ ਸ਼ਰਮਿੰਦਗੀ ਆਪਣੇ ਉੱਪਰ ਲੈ ਲਈ ਅੱਜ ਅਸੀਂ ਉਹਨੂੰ ਕਨਵਰਟ ਕਰਨਾ ਬਰਕਤ ਦੇ ਵਿੱਚ ਆਸ਼ੀਸ਼ ਦੇ ਵਿੱਚ ਹਾਲੇਲੂਇਆ ਔਰ ਅੱਗੇ ਲਿਖਿਆ ਕਹਿੰਦਾ ਸਾਡੇ ਪਿਓ ਦਾਦਿਆਂ ਨੇ ਉਹੀ ਕੰਮ ਕੀਤਾ ਜੋ ਯਹੋਵਾ ਦੀ ਨਿਗਾਹ ਦੇ ਵਿੱਚ ਚੰਗਾ ਨਹੀਂ ਸੀਗਾ ਕਹਿੰਦਾ ਪਰਮੇਸ਼ਵਰ ਉਹਨਾਂ ਨੇ ਵਿਸਾਰ ਦਿੱਤਾ ਯਹੋਵਾ ਦੇ ਡੇਰੇ ਵੱਲੋਂ ਆਪਣਾ ਮੂੰਹ ਮੋੜ ਲਿਆ ਤੇ ਉਹਦੀ ਵੱਲ ਆਪਣੀ ਪਿੱਠ ਕਰ ਦਿੱਤੀ ਹਾਲੇਲੂਇਆ ਪਹਿਲਾਂ ਦੌੜੇ ਦੌੜੇ ਚਰਚ ਨੂੰ ਆਉਂਦੇ ਸੀਗੇ ਅੱਜ ਕੋਲੋਂ ਲੰਘ ਜਾਂਦੇ ਆ ਅੱਜ ਉਹੀ ਸੰਡੇ ਆ ਜਿਹੜਾ ਅਸੀਂ ਰਿਸ਼ਤੇਦਾਰਾਂ ਦੇ ਵਿੱਚ ਬਿਤਾ ਰਹੇ ਹਾਂ ਜੌਬ ਤੇ ਬਿਤਾ ਰਹੇ ਹਾਂ ਜਦੋਂ ਬਿਮਾਰ ਸੀਗੇ ਉਦੋਂ ਜੌਬ ਵੀ ਛੱਡ ਦਿੱਤੀ ਮਤਲਬ ਜੌਬ ਨੂੰ ਸੈਕਿੰਡ ਅਸੀਂ ਪਲੇਸ ਦਿੱਤਾ ਆਪਣੀ ਜ਼ਿੰਦਗੀ ਦੇ ਵਿੱਚ ਔਰ ਫਸਟ ਜਿਹੜਾ ਸੀਗਾ ਉਹ ਖੁਦਾ ਦਾ ਸੀਗਾ ਜਦੋਂ ਬਿਮਾਰ ਸੀਗਾ ਬੰਦਾ ਜਦੋਂ ਲੋੜ ਸੀਗੀ ਖੁਦਾ ਦੀ ਜਦੋਂ ਜ਼ਰੂਰਤ ਸੀਗੀ ਖੁਦਾ ਦੀ ਉਦੋਂ ਸਭ ਤੋਂ ਪਹਿਲਾਂ ਚਰਚ ਆਪਾਂ ਆਉਂਦੇ ਸੀਗੇ ਔਰ ਖੁਦਾ ਨੂੰ ਅਸੀਂ ਪਹਿਲਾਂ ਸਥਾਨ ਦਿੰਦੇ ਸੀਗੇ ਆਪਣੀ ਜ਼ਿੰਦਗੀ ਦੇ ਵਿੱਚ
प्रार्थना करना, बाइबल पढ़ना और चर्च के काम करने, खुदा के काम करने। जो जरूरत पूरी हो गई, जो चाहिए सी वो मिल गया, शिफा मिल गई, चंगाई मिल गई, छुटकारा मिल गया। और हुण साडे कोल टाइम नहीं, हुण असीं पिट्ठ पवा दित्ती आ, हुण असीं पिट्ठ दिखा रहे हैं उहनूं, क्योंकि हुण सानूं पैसा चाहिए। हुण संसारक बुद्ध साडी खुल गई, जिहदी आत्मक बुद्ध खुलदी आ उह बाइबल नूं पढ़दा आ, उह खुदा दी हजूरी दे विच रहना पसंद करदा। जिहदी आत्मक बुद्ध खुलदी आ उह बाइबल नूं पढ़ना और इहदे भेतां नूं खोलना पसंद करदा, और जिहदी संसारक बुद्ध खुलदी आ शैतान वालों वह फिर पैसा कमाना पसंद करता, फिर उन्हें चिंतावान होंदिया है कि बच्चों का फ्यूचर की है, बच्चे की स्टडी किदा करवानी, ट्यूशन फीस किदा देनी है, घर किदा बनाना है, किराया किदा देना है, रेंट किदा देना, फ्यूचर किदा सैट करना, बच्चों का विआह शादियां किदा करनिया है, ये सारिया चीज़ा ये जी संसारक बुद्ध खुली पई आदिया गलां है। और खुदा साडी आत्मक बुद्ध न खुलना चाहता, और जी आत्मक बुद्ध खुली है वह समझदा है कि बाइबल कहिंदा येसु दे मूह दे विचों निकले पवित्र शब्द ने कहिंदा आकाश के पक्षियों के वाग देखो ना वह वढ़दे ते ना ना बीजदे ते ना वढ़दे ते ना ड्रमां च जमा करदे, कहिंदे मैं उन्हां दा परमेश्वर आ, उन्हां दी केयर करदा, उन्हां नूं खाण दे लई दिंदा, कहिंदा तुसीं उन्हां तों उत्तम आ। बोलो आमीन, हालेलुया। वह साडियां जरूरतां दी पूर्ति आ, जदों असीं उन्हां अपनी जिंदगी च पहला स्थान दित्ता, फिर वह भी साडी जिंदगी दे विच हर एक जरूरत नूं पहल दे आधार ते पूरा करेगा। बोलो हालेलुया। और उस तो बाद की होंदा, कहिंदा परमेश्वर ने विसार दिता ते उहदे वल नूं अपनी पिठ पवा दित्ती, लिखिया उन्होंने ड्योड़ी दे दरवाजे बंद कर दिते और दीवे बुझा दिते, उन्होंने धूप नहीं धुखाई और उन्होंने इजराइल दे परमेश्वर दे पवित्र स्थान दे विच होम बलि नहीं चढ़ाई। इसलिए यहोवा दा कहर जिहड़ा यहूदा और यरूशलम उत्ते आ पिया, लिखिया उसने उन्होंने छड़ दिता अते उन्होंने हौल अते हैरानी अते तितकार विच पा दिता, जिवें तुसीं अपनियां अक्खां दे नाल वेखदे हो। तुसीं बाइबल नूं पिछे थोड़ा जाओगे तुहानूं फिर पता लगना जिन्हां लोकां ने खुदा नूं विसारिया उहनां दे उपर किन्ना कष्ट आया, किन्ने दुख दुख दे विच रहे, किन्ना असीरी दे विच रहे, गुलामी दे विच रहे। उही राजा जिहदे उत्ते उह फतेह पा रहे आ जदों उहनां ने खुदा नूं विसार दिता, मतलब जदों सौखा टाइम आ गया उदों ही बंदा खुदा नूं विसार दिंदा। बहुते लोग इस तरह दे आ, मतलब शुरू तों चलदे आ रहे, उहनां दी पीढ़ियां दे विचों अज दे लोग भी आ स्वार्थी। जदों दुख दा टाइम आ, जदों कोई आले दुआले मतलब कोई राजा साडे उत्ते सानूं कष्ट दे रहा, सानूं दुख दे रहा गोलियत दी तरह, उदों सानूं खुदा चेते आ जांदा। जदों खुदा उस दुख नूं उस शर्मिंदगी नूं दूर कर दिंदा ते फिर चंगे दिन साडी जिंदगी च आ जांदे, फिर असीं खुदा नूं भुल जांदे। और इदा ही फिर उन्होंने लोगों ने भी खुदा नूं विसार दिता सीगा। तुसीं याद करो, तुसीं बाइबल नूं पिछे जाके पढ़ो, तुहानूं पता लगना। फिर उन्होंने जिंदगियों च उपर काल आया, बीमारी आई, लाचारी आई, कष्ट आया। फिर उही राजे नूं जिन्हां ने इन्हें हराया सीगा, फिर उहदे बच्चियां दे विचों खुदा ने उठाया ते फिर इन्हां नूं फिर गुलाम बनाया जिन्हां ने विसार दिता सीगा खुदा नूं स्वार्थी पुणे दे विच आके। उस तों बाद लिखिया कहिंदा वेखो इसे करके साडे प्यो दादे तलवार दे नाल मारे गए ते साडे मुंडे कुड़ियां ते साडियां तीवियां कहिंदा गुलामी दे विच चलियां गईयां, लै गए लोकी साडियां पत्नियां नूं भी, लै गए साडियां कुड़ियां नूं भी, लै गए साडे मुंडियां नूं भी गुलाम बना के लै गए। कहिंदा हुण मेरे दिल दे विच आ कि मैं यहोवा इजराइल दे परमेश्वर नाल इक नेम बन्ना, उहनां नाल इक वायदा करां तां जो उहदा घोर कहर जिहड़ा आ साडे उत्तों टल जावे। हे मेरे पुत्रो, कहिंदा तुसीं हुण घेस ना मारनी, मतलब इगनोर नहीं करना, डिले नहीं करना, कल करांगे परसों करांगे, इदां नहीं, सुस्ती नहीं पौनी। कहिंदा हे मेरे पुत्रो हुण तुसीं केस ना मारना, केस नहीं मारनी, कहिंदा क्यों जो यहोवा ने तुहानूं चुन लिया आ कि उहदे सन्मुख खलोवो अते उहदी सेवा करो ते उहदे सेवादार बनो ते उहनूं धूप तखाओ। बोलो हालेलुया। इह उस समें दी गल आ जदों साडे प्यो दादियां ने हिजकिया दे प्यो दादियां ने उत्तों वी पहलां दे जिन्हां ने परमेश्वर नूं विसार दित्ता, जदों लोड सीगी उदों मूंह दिखाया खुदा नूं, जदों लोड पूरी हो गई उदों पिठ दिखा दित्ती। अज भी लोग इदां दे आ, रोंदे रोंदे आउंदे आ खुदा दे घर दे विच, उह जदों खुदा हसा दिंदा फिर पिठ दिखा के वापस चले जांदे, फिर नहीं आना उन्होंने चर्च दे विच, की करन आना उन्होंने। इह उह लोग आ जिहड़े चंगाई दे लई खुदा दे कोल आउंदे आ। मैं दसना चाहुंदा, क्लैरिफिकेशन करना चाहुंदा कि जिहड़े सिर्फ चंगाई दे लई आउंदे, चंगाई दे पिछे भजदे आ, उहनां दा स्वर्ग जाणा बहुत औखा आ, क्योंकि चंगाई तां लै ली, उस तों बाद वचन दे उपर चलना किदां, स्थिरता दे विच आउणा किदां, हां दुख आ गया जिंदगी दे विच तुसीं अपने आप नूं संभालणा किदां। उही बंदा अपने आप नूं संभाल सकदा जिहड़ा वचन नूं जाणदा, वचन नूं समझदा आ। जिहड़ा आया चंगाई लैण दे लई, चंगाई लै के उह चला गया, की गरंटी आ उह पाप नहीं करेगा,
की गारंटी आ कि वह दोबारा बीमार नहीं होएगा, की गारंटी आ कि वह उपर कहर नहीं आएगा, वह उपर दुख नहीं आएगा, की गारंटी आ कि वह रेगूलर बाइबल पढ़ेगा, प्रार्थना करेगा, क्यों? क्योंकि उन्होंने सिखाया नहीं गया ना, उन्होंने शिक्षा ही इस गल की मिली है भी बीमार आ चलो चर्च च लै जाओ। अज लोगों का यही सिस्टम बनया पाया कि बीमार आ चलो चर्च लै जाओ, बीमार आ चलो चर्च लै जाओ, बीमार आ बंदा उन्हें चर्च लैके आना ठीक गल है, पर उन्होंने इस गल की भी शिक्षा दो कि बाइबल पढ़, प्रार्थना कर, रोजे रख, खुदा दे कोलों चंगाई मंग, अपने पाप तो क्षमा मंग। जदों ये सारिया चीजा करनिया शुरू होएगा फिर चंगाई मिलेगी, तो फिर वह रेगूलरली इन्होंने चीजा के बनया रहेगा, फिर गिरेगा नहीं, पिठ नहीं दिखाएगा खुदा को, फिर वह बंदा पिठ दिखाएगा जो सिर्फ चंगाई दे, जो सिर्फ चमत्कार के पिछे है। हालेलुया, मैं नहीं कहना चमत्कार माड़े आ, चमत्कार भी यीशु मसीह का हिस्सा है, जिथे यीशु नहीं उथे चमत्कार होंगे नहीं, लोग हील नहीं होंगे। हालेलुया, मैं उम्मीद करता तुसी समझ पा रहे, ये ज्यों दी है कला खुदा दी। बाइबल कहता असी खुदा दियां ज्यों दियां चिट्ठियां आ, असी लोगों तक पहुंचना आ कि यीशु मसीह तुहाडे बारे की कहंदे आ, तुहानूं किन्ना प्यार करदे, तुहाडे लई जान दित्ती, लहू दा कतरा बहा दित्ता एक एक, असी उहदियां ज्यों दियां चिट्ठियां लोगों तक पहुंचदे होणा असी, और लोगों दसना सिर्फ चंगाई नहीं। अज लोगों का ट्रेंड यही है बनया पाया, अगर उन्होंने कोई बीमार मिलता लो जी सानू खुदा का काम करन दा मौका मिल गया, बंदा बीमार उन्होंने को ठीक होना चाहता, बीमार बंदे ने डेफिनेटली यही कहना कि हाँ मैं ठीक होना चाहता। उन्होंने एक गल को पूछो तू बाइबल पढ़ना चाहना, फिर देखियो की कहता। अज लोगों ने यही ट्रेंड बना लिया है कि बीमार को पूछो तू ठीक होना चाहता, डेफिनेटली कहेगा ठीक होना चाहता, और हाथ च बाइबल फड़ाओ, उन्होंने को इन्हों पढ़ ता तू ठीक होएगा, अपने पापा का अंगीकार कर, अपनी गलतियां मन, अपने प्यो दादिया दी गलतियां मन, क्षमा मंग खुदा दे कोलों, अपने शरापा नू तोड़ अपनी जिंदगी दे उपर, और जो रेगूलरली बाइबल नू पढ़ेगा समझेगा कि मैनू जिंदगी जीवनी किदां है। हालेलुया, फिर वह खुदा दे घर दे विच जाके चंगाई लेगा, फिर पिठ नहीं दिखाएगा। तुसीं बहुते लोगों नू देखियो चंगाई मिलती आ, बरकत मिलती आ, नाल ही पिठ दिखाणी शुरू, फिर टाइम नहीं हुंदा उहनां दे कोल, फिर पैसा कमाउण दे विच लगे रहिंदे उह, जॉब, बिजनेस, पैसा, तन दौलत, बच्चे, ट्यूशन, स्टडी, ये सारिया गल् फिर उन्हों दी जिंदगी दे विच, क्योंकि संसारक बुद्ध फिर खुल जाती है। खुदा साड़ी आत्मक बुद्ध खोलना चाहते हैं, और उस तो बाद की हुंदा है जो तुसी इहदा 15 नंबर पंक्ति तो पढ़ते हैं, इसी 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 चैप्टर दे विच रहना 29 नंबर दे विच, और इहदा 15 नंबर वर्स दे विच इहदा लिखिया, फिर उस तो बाद की होया, कहिंदा उन्होंने अपने भरावां नूं इकट्ठा करके अपने आप नूं पवित्र कीता, जाजकां ते लेवियां ने, और कहिंदे पातशाह दे हुक्म दे नाल जिहड़ा यहोवा दे वाक अनुसार सीगा, यहोवा दे भवन नूं साफ करन दे लई अंदर गए, और लिखिया अते जाजक यहोवा दे भवन नूं साफ करन लई यहोवा दे भवन दे अंदरले थां विच गए, अते उह सारी मैल कुचैल जो उन्हां नूं यहोवा दे हैकल विचों लभी बार यहोवा दे भवन दे विहड़े दे विच ले आए। बोलो आमीन, हालेलुया। अज असी भी लभणी आ मैल कुचैल कीते, बुरी सोच, घमंड, बुरे ख्याल, बुरा इमेजिनेशन, मोबाइल दे द्वारा पाप, मोबाइल दे द्वारा गंदियां वीडियो देखण दा द्वारा पाप, गलत चैटिंग करन दे द्वारा पाप, गलत मैसेजिंग करन दे द्वारा पाप, जो भी आ, जो भी मैल खुदा दी हैकल दे विच इकट्ठी होई असी लभणी आ। जाजकां ने अपने आप नूं पवित्र कीता, यहोवा दे भवन दे अंदरले थां दे विच गए, और मैल कुचैल जो उहनां नूं यहोवा दी हैकल दे विचों लभी, मतलब सर्च करना, सर्च करना किथे डस्ट आ, किथे मैल आ। हालेलुया, मैल फूक मारन दे नाल नहीं जांदी, डस्ट चली जांदी आ, अगर किते किते डस्ट पई तुसीं फूक मारो चले जाएगी, पर जिथे मैल आ ना उथे रगड़ना पैंदा। उम्मीद करता तुसी समझ पा रहे, अगर इहदे अंदर मैल आ तैनूं बार बार रगड़ना पैना खुदा दे वचन दे नाल, खुदा दी होली प्रेजेंस दे नाल, उहदे वचना दे नाल अपने आप नूं अंदरों रगड़ना पैना है। जिद्दां असीं नहाउंदे टाइम अपने गिट्टे गोडे साफ करदे हां रगड़ के, उसी रीति दे नाल। उम्मीद करता तुसी समझ पा रहे हैं
ਕਹਿੰਦਾ ਜਾਜਕਾਂ ਨੇ ਆਪਣੇ ਆਪ ਨੂੰ ਪਵਿੱਤਰ ਕੀਤਾ, ਆਪਣੇ ਭਰਾਵਾਂ ਨੂੰ ਬੁਲਾ ਕੇ ਪਵਿੱਤਰ ਕੀਤਾ, ਯਹੋਵਾ ਦੇ ਭਵਨ ਦੇ ਅੰਦਰਲੇ ਸਾਈਡ ਤੇ ਗਏ ਔਰ ਉਹਨਾਂ ਨੇ ਯਹੋਵਾ ਦੇ ਭਵਨ ਦੇ ਅੰਦਰੋਂ ਸਾਰੀ ਮੈਲ ਕੁਚੈਲ ਜਿੱਥੋਂ ਵੀ ਉਹਨਾਂ ਨੂੰ ਲੱਭੀ ਉਹਨਾਂ ਨੇ ਇਕੱਠੀ ਕਰਕੇ ਯਹੋਵਾ ਦੇ ਭਵਨ ਦੇ ਬਾਹਰ ਸੁੱਟ ਦਿੱਤੀ। ਬੋਲੋ ਆਮੇਨ, ਹਾਲੇਲੂਇਆ। ਅੱਜ ਅਸੀਂ ਵੀ ਇੱਦਾਂ ਕਰਨਾ, ਦੂਸਰੇ ਤੋਂ ਜਲਨ ਪੈਦਾ ਹੋ ਰਹੀ ਹੈ ਸਾਨੂੰ, ਯਾਰ ਉਹਦੀ ਤਾਰੀਫ ਕਿਉਂ ਹੋ ਰਹੀ ਹੈ, ਮੇਰੀ ਨਹੀਂ ਹੋ ਰਹੀ, ਮੈਂ ਪੁਰਾਣਾ ਆ, ਹਾਂ ਉਹ ਅੱਜ ਆਇਆ ਉਹਦੀ ਤਾਰੀਫ ਹੋ ਰਹੀ ਹੈ, ਯਾ ਮੈਂ ਤੋਂ ਮੇਰੇ ਕੋਲ ਉਹ ਤੋਂ ਜ਼ਿਆਦਾ ਕਿਉਂ ਨਹੀਂ ਕਰ ਹੋ ਰਿਹਾ, ਯਾ ਮੈਂ ਉਹ ਤੋਂ ਜ਼ਿਆਦਾ ਕਰ ਸਕਦਾ ਆ। ਇਹ ਜਿਹੜੀਆਂ ਗੱਲਾਂ ਮੈਲ ਦੇ ਨਾਲ ਭਰੀਆਂ ਪਈਆਂ, ਇਹਨੂੰ ਅੱਜ ਕਲੀਨ ਅਪ ਕਰਨ ਦੀ ਜ਼ਰੂਰਤ ਆ। ਹਾਲੇਲੂਇਆ, ਇਹਨੂੰ ਅੱਜ ਕਲੀਨ ਕਰਨ ਦੀ ਜ਼ਰੂਰਤ ਆ। ਕਹਿੰਦਾ ਯਹੋਵਾ ਦੇ ਭਵਨ ਦੇ ਵਿਹੜੇ ਦੇ ਵਿੱਚ ਕਹਿੰਦਾ ਲੈ ਆਏ ਤਾਂ ਲੇਵੀਆਂ ਨੇ ਉਹਨੂੰ ਲੈ ਲਿਆ ਅਤੇ ਕਿਦਰੋਨ ਦੇ ਨਾਲੇ ਦੇ ਵਿੱਚ ਬਾਹਰ ਸੁੱਟ ਦਿੱਤਾ। ਹਾਲੇਲੂਇਆ, ਸ਼ੈਤਾਨ ਦੇ ਸਾਰੇ ਕੰਮ, ਸਾਰੇ ਅੰਗ ਨਰਕ ਦੇ ਵਿੱਚ ਸੁੱਟ ਦਿੱਤੇ ਜਾਣੇ ਚਾਹੀਦੇ ਆ। ਕਹਿੰਦਾ ਫਿਰ ਲੇਵੀਆਂ ਨੇ, ਕਿਉਂਕਿ ਲੇਵੀ ਅੰਦਰ ਨਹੀਂ ਜਾ ਸਕਦੇ ਸੀਗੇ ਨਾ, ਜਾਜਕ ਜਾ ਸਕਦੇ ਸੀ, ਲੇਵੀਆਂ ਉਹਨਾਂ ਨੇ ਮੈਲ ਕੁਚਲ ਸਾਰੀ ਬਾਹਰ ਕੱਢ ਦਿੱਤੀ ਭਵਨ ਦੇ ਬਾਹਰ, ਤੇ ਲੇਵੀਆਂ ਨੇ ਉੱਥੋਂ ਮੈਲ ਚੱਕ ਕੇ ਸਾਰੀ ਗੰਦ ਮੰਦ ਜੋ ਵੀ ਸੀਗਾ ਉਸ ਸਮੇਂ, ਡਸਟ ਸੀਗੀ, ਜਾਲੇ ਜੋ ਵੀ, ਸਾਰਾ ਬਾਹਰ ਕੱਢ ਦਿੱਤਾ, ਕਲੀਨ ਅਪ ਕਰਕੇ ਉਹਨਾਂ ਨੇ ਨਾਲੇ ਦੇ ਵਿੱਚ ਜਾ ਕੇ ਸੁੱਟ ਦਿੱਤਾ। ਲਿਖਿਆ ਪਹਿਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਉਹਨਾਂ ਨੇ ਪਵਿੱਤਰ ਕਰਨ ਦਾ ਕੰਮ ਜਿਹੜਾ ਸ਼ੁਰੂ ਕੀਤਾ, ਔਰ ਉਸ ਮਹੀਨੇ ਦੇ ਅੱਠਵੇਂ ਦਿਨ ਉਹਨਾਂ ਨੇ ਉਹ ਡਿਉੜੀ ਦੇ ਤੱਕ ਪਹੁੰਚੇ, ਥੜੀ ਤੱਕ ਪਹੁੰਚੇ ਭਵਨ ਦੇ। 8 ਦਿਨ ਲੱਗ ਗਏ ਉਹਨਾਂ ਨੂੰ ਭਵਨ ਕਲੀਨ ਕਰਦੇ। ਔਰ ਤੁਸੀਂ ਸਮਝਦੇ ਸ਼ਾਇਦ ਅੱਜ ਹੀ ਵਚਨ ਸੁਣ ਕੇ ਤੇ ਅੱਜ ਹੀ, ਨਹੀਂ ਨਹੀਂ ਤੁਹਾਨੂੰ ਵੀ ਟਾਈਮ ਚਾਹੀਦਾ ਨਾ। ਤੁਹਾਨੂੰ ਮੈਂ ਦੱਸਿਆ ਨਾ, ਮੈਲ ਰਗੜ ਕੇ ਨਿਕਲਣੀ ਆ, ਇਹ ਡਸਟ ਨਹੀਂ ਆ ਕਿ ਏਦਾਂ ਕੱਪੜਾ ਲਾਇਆ ਤੇ ਐਂ ਝਾੜਿਆ ਤੇ ਚੱਲ ਡਸਟ ਨਿਕਲ ਗਈ, ਨਹੀਂ ਇਹ ਮੈਲ ਆ ਜਿਹੜੀ ਪਾਪ ਦੀ ਮੈਲ ਆ ਨਾ, ਇਹ ਵਚਨ ਦੇ ਨਾਲ ਕੀ ਕਹਿੰਦੇ ਹੁੰਦੇ ਮਾਂਝਾ ਜਿਹਦੇ ਨਾਲ ਵੀ ਬੋਡੀ ਰਗੜਦੇ ਆ, ਹਾਂ ਉਹਦੇ ਨਾਲ ਵਚਨ ਲੈ ਕੇ ਤੇ ਰਗੜਨਾ ਆ ਅੰਦਰੋਂ ਵਚਨ ਦੇ ਨਾਲ, ਫਿਰ ਜਿਹੜੀ ਮੈਲ ਬਾਹਰ ਆਉਣੀ ਆ, ਨਿਕਲਣੀ ਆ ਬਾਹਰ। ਹਾਲੇਲੂਇਆ, ਉਮੀਦ ਕਾਹਦਾ ਸਮਝ ਪਾ ਰਹੇ ਆ। 8 ਦਿਨ ਲੱਗ ਗਏ ਉਹਨਾਂ ਨੂੰ, ਫਿਰ ਉਹ ਥੜੀ ਤੱਕ ਪਹੁੰਚੇ ਹੱਲੇ ਭਵਨ ਦੇ। ਔਰ ਉਸ ਤੋਂ ਬਾਅਦ ਕਹਿੰਦਾ ਉਹਨਾਂ ਨੇ 8 ਦਿਨਾਂ ਦੇ ਵਿੱਚ ਯਹੋਵਾ ਦੇ ਭਵਨ ਨੂੰ ਪਵਿੱਤਰ ਕਰ ਲਿਆ। ਸੋ ਪਹਿਲੇ ਮਹੀਨੇ ਦੀ 16ਵੀਂ ਤਰੀਕ ਨੂੰ ਉਹ ਕੰਮ ਪੂਰਾ ਹੋ ਗਿਆ, 16 ਦਿਨ ਲੱਗ ਗਏ ਕੰਪਲੀਟ ਕਰਨ ਦੇ। ਹਾਲੇਲੂਇਆ। ਔਰ ਅੱਜ ਅਸੀਂ ਕੀ ਕਰਦੇ ਹਾਂ, ਇੱਕ ਵਾਰੀ ਕਲਾਮ ਸੁਣਿਆ, ਮੋਟੀਵੇਸ਼ਨਲ ਜਿਹੜਾ ਕਲਾਮ ਸੁਣਿਆ, ਬੜਾ ਜੋਸ਼ ਦੇ ਵਿੱਚ ਭਰ ਗਏ, ਲਓ ਜੀ ਲਓ ਜੀ, ਪਰਸੋਂ ਡਿੱਗੇ ਹੁੰਦੇ ਪਾਪ ਦੇ ਵਿੱਚ, ਪਰਸੋਂ ਡਿੱਗੇ ਹੁੰਦੇ ਨਸ਼ੇ ਦੇ ਵਿੱਚ, ਵਿਭਚਾਰ ਦੇ ਵਿੱਚ, ਚੈਟਿੰਗ ਦੇ ਵਿੱਚ, ਗਲਤ ਕੰਮਾਂ ਦੇ ਵਿੱਚ, ਨੰਬਰ ਵੀ ਖੁਦ ਹੀ ਡਿਲੀਟ ਕਰਨਾ, ਫਿਰ ਸੇਵ ਵੀ ਖੁਦ ਹੀ ਕਰਨਾ, ਹੈ ਨਾ, ਇਹ ਚੀਜ਼ਾਂ ਜਿਹੜੀਆਂ ਇਹ ਜੋਸ਼ ਦੇ ਵਿੱਚ ਆ। ਖੁਦਾ ਦੇ ਕੰਮ ਜੋਸ਼ ਦੇ ਨਾਲ ਨਹੀਂ, ਹੋਸ਼ ਦੇ ਨਾਲ ਹੁੰਦੇ ਨਾ, ਡਿਸੀਜ਼ਨ ਜਿਹੜੇ ਸਟਰੋਂਗ ਲੈਣੇ ਪੈਂਦੇ ਆ, ਫਿਰ ਅਸੀਂ ਖੁਦਾ ਦਾ ਕੰਮ ਕਰ ਸਕਦੇ। 16 ਦਿਨ ਉਹਨਾਂ ਨੂੰ ਲੱਗ ਗਏ ਭਵਨ ਨੂੰ ਰੈਡੀ ਕਰਨ ਦੇ ਲਈ, ਕਲੀਨ ਅਪ ਕਰਨ ਦੇ ਲਈ, ਡਸਟਿੰਗ ਕਰਨ ਦੇ ਲਈ, ਹਾਂ ਸਾਰੀ ਮੈਲ ਬਾਹਰ ਕੱਢਣ ਦੇ ਲਈ। ਅੱਜ ਸਾਨੂੰ ਵੀ ਜਿਹੜੀ ਮੈਲ ਬਾਹਰ ਕੱਢਣ ਦੀ ਜ਼ਰੂਰਤ ਆ, ਪਰ ਰਗੜ ਕੇ, ਹਾਂ ਰਗੜਨੇ ਪੈਣੀ ਆ, ਨਹੀਂ ਤਾਂ ਇੱਧੇ ਰਹਿ ਜਾਣੀ ਹੈ, ਇੱਧੇ ਰਹਿ ਜਾਣੀ ਹੈ। ਔਰ ਉਸ ਤੋਂ ਬਾਅਦ ਲਿਖਿਆ ਕਹਿੰਦਾ 16ਵੀਂ ਤਰੀਕ ਨੂੰ ਉਹ ਕੰਮ ਪੂਰਾ ਹੋ ਗਿਆ। ਕਹਿੰਦਾ ਤਦ ਉਹਨਾਂ ਨੇ ਹਿਜਕੀਆ ਪਾਤਸ਼ਾਹ ਦੇ ਸਾਹਮਣੇ ਜਾ ਕੇ ਆਖਿਆ ਕਿ ਅਸਾਂ ਯਹੋਵਾ ਦੇ ਸਾਰੇ ਭਵਨ ਨੂੰ ਅਤੇ ਹੋਮ ਬਲੀ ਦੀ ਜਗਵੇਦੀ ਨੂੰ ਅਤੇ ਉਸਦੇ ਸਾਰੇ ਭਾਂਡਿਆਂ ਨੂੰ, ਉਸਦੀ ਚੜ੍ਹਤ ਦੀ ਰੋਟੀ ਦੀ ਮੇਜ਼ ਨੂੰ ਅਤੇ ਉਸਦੇ ਸਾਰੇ ਭਾਂਡਿਆਂ ਨੂੰ ਸਾਫ਼ ਕਰ ਦਿੱਤਾ ਆ, ਅਤੇ ਉਹਨਾਂ ਸਾਰਿਆਂ ਭਾਂਡਿਆਂ ਨੂੰ ਜਿਨ੍ਹਾਂ ਨੂੰ ਆਹਾਜ ਪਾਤਸ਼ਾਹ ਨੇ ਆਪਣੇ ਰਾਜ ਵਿੱਚ ਬੇਈਮਾਨੀ ਦੇ ਕਾਰਨ ਰੱਦ ਕਰ ਛੱਡਿਆ ਸੀਗਾ, ਅਸਾਂ ਪਵਿੱਤਰ ਕਰ ਦਿੱਤਾ, ਅਤੇ ਵੇਖੋ ਉਹ ਯਹੋਵਾ ਦੀ ਜਗਵੇਦੀ ਦੇ ਸਾਹਮਣੇ ਹਨ। ਬੋਲੋ ਹਾਲੇਲੂਇਆ। ਸ਼ੈਤਾਨ ਨੇ ਜੋ ਸਾਡੀਆਂ ਅੱਖਾਂ ਨੂੰ ਅਪਵਿੱਤਰ ਕਰ ਦਿੱਤਾ ਸੀਗਾ, ਅੱਜ ਬੋਲਣ ਦੀ ਜ਼ਰੂਰਤ ਆ, ਖੁਦਾ ਮੈਨੂੰ ਪਵਿੱਤਰ ਕਰ ਲਿਆ, ਤੇਰੀ ਹੈਕਲ ਨੂੰ ਪਵਿੱਤਰ ਕਰ ਲਿਆ। ਸ਼ੈਤਾਨ ਨੇ ਕੰਨਾਂ ਨੂੰ ਖੱਟੀਆਂ ਮਿੱਠੀਆਂ ਹਾਸੇ ਠੱਟੇ ਵਾਲੀਆਂ ਗੱਲਾਂ ਸੁਣਨ ਨਾਲ ਲਾ ਦਿੱਤਾ ਸੀਗਾ, ਅੱਜ ਮੈਂ ਤੌਬਾ ਕਰਕੇ ਇਹਨੂੰ ਅੱਛਾ ਸੁਣਨ ਦੇ ਕਾਬਿਲ ਬਣਾ ਲਿਆ। ਪ੍ਰਭੂ ਦੀ ਜ਼ੁਬਾਨ ਜਿਹੜੀ ਗਾਲਾਂ ਕੱਢਦੀ, ਚੁਗਲੀਆਂ ਕਰਦੀ, ਬੁਰਾ ਬੋਲਦੀ ਆ, ਅੱਜ ਮੈਂ ਇਹਨੂੰ ਖੁਦਾ ਇਹਦੀ ਮੈਲ ਰਗੜ ਰਗੜ ਕੇ ਲਾ ਦਿੱਤੀ ਆ, ਇਹਨੂੰ ਮੈਂ ਪਵਿੱਤਰ ਬਣਾ ਲਿਆ ਆ, ਪ੍ਰਭੂ ਸਾਰੀ ਮੈਲ ਕੱਢ ਦਿੱਤੀ ਆ ਬਾਹਰ। ਔਰ ਸ਼ੈਤਾਨ ਨੇ ਜੋ ਮੈਨੂੰ ਬੇਈਮਾਨੀ ਦੇ ਵਿੱਚ ਲਿਆਂਦਾ ਸੀ, ਹੁਣ ਮੈਂ ਇਮਾਨਦਾਰੀ 'ਚ ਆ ਗਿਆ, ਪ੍ਰਭੂ ਆ ਮੇਰੇ ਅੰਦਰ, ਵਾਸ ਕਰ ਮੇਰੇ ਖੁਦਾਬੰਦ ਆਪਣੇ ਹੈਕਲ ਦੇ ਵਿੱਚ, ਆਪਣੇ ਮੰਦਰ ਦੇ ਵਿੱਚ, ਔਰ ਡੈਫੀਨੇਟਲੀ ਆਏਗਾ ਯਿਸੂ ਮਸੀਹ ਦੇ ਨਾਮ ਵਿੱਚ। ਬੋਲੋ ਆਮੇਨ, ਕਿਉਂਕਿ ਬਾਈਬਲ ਕਹਿੰਦਾ ਯਿਸੂ ਨਾਮ 'ਚ ਤੁਸੀਂ ਜੋ ਕੁਝ ਵੀ ਮੰਗੋਗੇ, ਪਿਤਾ ਕਹਿੰਦੇ ਮੈਂ ਸੋਈ ਤੁਹਾਡੇ ਲਈ ਕਰ ਦੇਵਾਂਗਾ, ਮੈਂ ਸੋਈ ਤੁਹਾਡੇ ਲਈ ਕਰ ਦੇਵਾਂਗਾ। ਬਸ ਸਾਨੂੰ ਬੇਈਮਾਨੀ ਦੇ ਵਿੱਚ ਮੰਗਣ ਦੇ ਲਈ ਨਹੀਂ, ਉਹ ਇਮਾਨਦਾਰੀ ਦੇ ਵਿੱਚ ਮੰਗਣ ਦੇ ਲਈ ਕਹਿੰਦਾ। ਬੋਲੋ ਹਾਲੇਲੂਇਆ। ਉਮੀਦ ਕਰਦਾ ਤੁਹਾਨੂੰ ਸਮਝ ਆ ਰਹੀ ਹੈ, ਯਾਦ ਰੱਖਣਾ ਇਸ ਗੱਲ ਨੂੰ, ਉਹਦੇ ਹੱਥਾਂ ਦੇ, ਜਿਉਂਦੇ ਹੱਥ ਯਹੋਵਾ ਦੇ ਹੱਥਾਂ ਦੇ ਵਿੱਚ ਪੈਣਾ, ਭਿਆਨਕ ਗੱਲ ਆ, ਭਿਆਨਕ ਗੱਲ ਆ, ਕਿ ਨੋਰਮਲ ਨਹੀਂ ਆ। ਅਸੀਂ ਅਗਰ ਖੁਦਾ ਨੇ ਕਹਿੰਦਾ ਤੁਸੀਂ ਉਹਨੂੰ ਨਹੀਂ, ਉਹਨੇ ਤੁਹਾਨੂੰ ਚੁਣਿਆ,
ਖੁਦਾ ਨੇ ਤੁਹਾਨੂੰ ਚੁਣਿਆ ਤੇ ਫਿਰ ਭਿਆਨਕ ਗੱਲ ਆ ਉਹਦੇ ਕਦਮਾਂ ਦੇ ਵਿੱਚ ਆਉਣਾ ਉਹਦੇ ਭਵਨ ਦੇ ਵਿੱਚ ਆਉਣਾ ਔਰ ਉਹਦੇ ਨਾਲ ਸੰਗਤੀ ਕਰਨਾ ਕਿ ਨਾਰਮਲ ਗੱਲ ਨਹੀਂ ਹੈ ਹਾਸਾ ਠੱਠਾ ਕਰਨਾ ਬੰਦ ਕਰ ਦਿਜੀਏ ਸੀਰੀਅਸਲੀ ਖੁਦਾਵੰਦ ਦੇ ਕਦਮਾਂ ਦੇ ਵਿੱਚ ਰਹੀਏ ਉਹਦੀ ਹਜ਼ੂਰੀ ਦੇ ਵਿੱਚ ਰਹੀਏ ਆਪਣੇ ਆਪ ਨੂੰ ਕਲੀਨ ਅਪ ਕਰੀਏ ਸਾਰਾ ਵਾਸ਼ ਆਊਟ ਕਰ ਦਿਜੀਏ ਸਾਰਾ ਕੁਝ ਜੋ ਅੰਦਰ ਮੈਲ ਕੁਚੈਲ ਹੈਗੀ ਹੈ ਸਾਰੀ ਬਾਹਰ ਕੱਢ ਦਿਓ ਪਵਿੱਤਰ ਕਰੋ ਉਹਨਾਂ ਨੇ ਭਾਂਡਿਆਂ ਨੂੰ ਪਵਿੱਤਰ ਕੀਤਾ ਮੇਜ਼ਾਂ ਨੂੰ ਪਵਿੱਤਰ ਕੀਤਾ ਹੋਮ ਬਲੀ ਦੀਆਂ ਜਗਵੇਦੀਆਂ ਨੂੰ ਪਵਿੱਤਰ ਕੀਤਾ ਅੱਜ ਅਸੀਂ ਆਪਣੇ ਲੰਗਸ ਨੂੰ ਪਵਿੱਤਰ ਕਰਨਾ ਪੇਟ ਨੂੰ ਆਂਤੜੀਆਂ ਨੂੰ ਹਿਰਦੇ ਨੂੰ ਅੱਖਾਂ ਨੂੰ ਕੰਨਾਂ ਨੂੰ ਸਾਰੇ ਅੰਗਾਂ ਨੂੰ ਅਸੀਂ ਪਵਿੱਤਰ ਕਰਨਾ ਬੋਲੋ ਆਮੇਨ ਹਾਲੇਲੂਇਆ ਕਹਿੰਦਾ ਆਪਣੇ ਅੰਗਾਂ ਨੂੰ ਤੁਸੀਂ ਧਾਰਮਿਕਤਾ ਦੇ ਅੰਗ ਬਣਾ ਕੇ ਖੁਦਾ ਨੂੰ ਸੌਂਪ ਦਿਓ ਹਾਲੇਲੂਇਆ ਬਾਈਬਲ ਨੂੰ ਪੜ੍ਹੋ ਤੁਹਾਨੂੰ ਪਤਾ ਲੱਗੇਗਾ ਬਾਈਬਲ ਦੇ ਉੱਪਰ ਗੌਰ ਕਰੋ ਬਾਈਬਲ ਨੂੰ ਪੜ੍ਹ ਕੇ ਬੰਦ ਕਰ ਦੇਣਾ ਕਾਫੀ ਨਹੀਂ ਆ ਬਾਈਬਲ ਨੂੰ ਪੜ੍ਹ ਕੇ ਬੰਦ ਕਰਕੇ ਫਿਰ ਇਹਦੇ ਉੱਪਰ ਵਿਚਾਰ ਕਰਨਾ ਪੈਂਦਾ ਬੱਚਾ ਉਹੀ ਪਾਸ ਹੁੰਦਾ ਨਾ ਜਿਹੜਾ ਕਿਤਾਬਾਂ ਪੜ੍ਹਦਾ ਆ ਤੇ ਫਿਰ ਯਾਦ ਵੀ ਰੱਖਦਾ ਕਿਉਂਕਿ ਫਿਰ ਹੀ ਐਗਜ਼ਾਮ ਦੇ ਵਿੱਚ ਉਹ ਲਿਖਦਾ ਨਾ ਅਸੀਂ ਵੀ ਤਾਂ ਹੀ ਕ੍ਰਿਸਚੈਨਿਟੀ ਦੇ ਵਿੱਚ ਜਾਂ ਸਪਿਰਚੁਅਲਿਟੀ ਦੇ ਵਿੱਚ ਪਾਸ ਹੋ ਪਾਵਾਂਗੇ ਅਗਰ ਅਸੀਂ ਬਾਈਬਲ ਨੂੰ ਪੜ੍ਹ ਕੇ ਬੰਦ ਕਰਨ ਤੋਂ ਬਾਅਦ ਉਹਦੇ ਉੱਪਰ ਵਿਚਾਰ ਵੀ ਕਰਦੇ ਹਾਂ ਕੀ ਆ ਇਹਦੇ ਵਿੱਚ ਇੱਦਾਂ ਲਿਖਿਆ ਇੱਦਾਂ ਮੈਨੂੰ ਚੱਲਣ ਦੇ ਲਈ ਕਹਿੰਦਾ ਖੁਦਾ ਇੱਦਾਂ ਮੈਨੂੰ ਬੈਠਣ ਦੇ ਲਈ ਕਹਿੰਦਾ ਇੱਦਾਂ ਦੇ ਲੋਕਾਂ ਦੇ ਨਾਲ ਮਿਲਣ ਦੇ ਲਈ ਕਹਿੰਦਾ ਇੱਦਾਂ ਮੈਨੂੰ ਆਪਣੇ ਅੰਦਰੋਂ ਮੈਲ ਬਾਹਰ ਕੱਢਣ ਦੇ ਲਈ ਕਹਿੰਦਾ ਬੋਲੋ ਹਾਲੇਲੂਇਆ ਉਮੀਦ ਕਰਦਾ ਕਹਿੰਦਾ ਹੱਡੀਆਂ ਰਿਸ਼ਟ ਪੁਸ਼ਟ ਰਹਿਣਗੀਆਂ ਜਿਹੜਾ ਬੰਦਾ ਖੁਦਾ ਦੀ ਆਗਿਆਕਾਰੀ ਦੇ ਵਿੱਚ ਰਹਿੰਦਾ ਉਹਦੇ ਵਚਨਾਂ ਦੇ ਵਿੱਚ ਰਹਿੰਦਾ ਉਹਦੀ ਹਜ਼ੂਰੀ ਦੇ ਵਿੱਚ ਰਹਿੰਦਾ ਉਹਦੀਆਂ ਗੱਲਾਂ ਨੂੰ ਮੰਨਦਾ ਹੈ ਉਹਦੀਆਂ ਹੱਡੀਆਂ ਵੀ ਰਿਸ਼ਟ ਪੁਸ਼ਟ ਰਹੇਗੀਆਂ ਹੱਸਦਾ ਰਹੇਗਾ ਉਹ ਮਤਲਬ ਇੰਜੋਏ ਕਰੇਗਾ ਲਾਈਫ ਨੂੰ ਇਹ ਨਹੀਂ ਹੈ ਕ੍ਰਿਸਚੈਨਿਟੀ ਦੇ ਵਿੱਚ ਕੋਈ ਬੰਦਿਸ਼ਬਾਜ਼ੀ ਨਹੀਂ ਹੈ ਕਈ ਲੋਕਾਂ ਦੇ ਮਨ ਦਾ ਵਿਚਾਰ ਆ ਕਿ ਨਹੀਂ ਆਤਮਕ ਬੰਦੇ ਨਾਲ ਵਿਆਹ ਕਰਾ ਲਿਆ ਲੜਕੀਆਂ ਦੀ ਖਾਸ ਕਰਕੇ ਸੋਚਾ ਕੁੜੀਆਂ ਦੀ ਲੜਕੀਆਂ ਦੀ ਕਿ ਪਾਸਟਰ ਨਾਲ ਸ਼ਾਦੀ ਕਰਾਂਗੇ ਤੇ ਬੜੀ ਬੰਦਿਸ਼ਬਾਜ਼ੀ ਦੇ ਵਿੱਚ ਹੋ ਜਾਵਾਂਗੇ ਜੀਨ ਨਹੀਂ ਪਾਉਣ ਨੂੰ ਮਿਲੇਗੀ ਹਾਂ ਛੋਟੇ ਛੋਟੇ ਟੌਪ ਨਹੀਂ ਪਾਉਣ ਨੂੰ ਮਿਲਣਗੇ ਮਾਫ ਕਰਨਾ ਪਰ ਗੱਲਾਂ ਇਹ ਸੁਣੀਆਂ ਸੱਚੀਆਂ ਆ ਇੱਦਾਂ ਕਈ ਲੜਕੀਆਂ ਦੀ ਇੱਦਾਂ ਦੀ ਸੋਚ ਆ ਉਹ ਕਹਿੰਦੇ ਪਾਸਟਰ ਦੇ ਨਾਲ ਅਗਰ ਅਸੀਂ ਸ਼ਾਦੀ ਕਰਾਂਗੇ ਤੇ ਸਾਨੂੰ ਡਰੈਸ ਬੜੀ ਬਦਲਨੇ ਪੈਣੀ ਆ ਮਤਲਬ ਸੂਟ ਪਾਉਣਾ ਪੈਣਾ ਆ ਜਾਂ ਪੂਰੀ ਬਾਡੀ ਨੂੰ ਢੱਕਣਾ ਪੈਣਾ ਆ ਮਤਲਬ ਤੁਸੀਂ ਇਹ ਦੇਖੋ ਇੱਦਾਂ ਦੀਆਂ ਲੜਕੀਆਂ ਖੁਦਾ ਨੂੰ ਕੀ ਮੂੰਹ ਦਿਖਾਣਗੀਆਂ ਹਾਂ ਕਿੱਦਾਂ ਸਵਰਗ ਦੇ ਵਿੱਚ ਚਲੇ ਜਾਣਗੀਆਂ ਜਿਹਨਾਂ ਦੀ ਸੋਚ ਇਹ ਆ ਕਿ ਆਪਣੇ ਅੰਗ ਪ੍ਰਦਰਸ਼ਨ ਕਰਨੇ ਆ ਮਾਫ਼ ਕਰਨਾ ਪਰ ਗੱਲ ਸੱਚੀ ਹੈ ਤੁਸੀਂ ਅੱਜ ਕੱਲ੍ਹ ਲੜਕੀਆਂ ਦੀ ਡਰੈਸ ਦੇਖੋ ਬਹੁਤ ਰੂਡ ਆ ਬਹੁਤ ਗਲਤ ਆ ਮਾਂ ਬਾਪ ਵੀ ਆਪਣੀਆਂ ਅੱਖਾਂ ਬੰਦ ਕਰਕੇ ਬੈਠੇ ਪਏ ਆ ਹਾਲੇਲੂਇਆ ਪਹਿਰਾਵਾ ਸਾਡਾ ਜਿਹੜਾ ਅੱਛਾ ਹੋਣਾ ਚਾਹੀਦਾ ਜਿਹੜਾ ਬਾਈਬਲ ਕਹਿੰਦਾ ਉਹ ਕੰਮ ਕਰੋ ਜੋ ਖੁਦਾ ਦੀ ਨਜ਼ਰਾਂ 'ਚ ਅੱਛੇ ਆ ਔਰ ਲੋਕਾਂ ਦੀਆਂ ਨਜ਼ਰਾਂ 'ਚ ਵੀ ਅੱਛੇ ਆ ਅਸੀਂ ਖੁਦਾ ਨੂੰ ਤਾਂ ਖੁਸ਼ ਕਰ ਦੇਵਾਂਗੇ ਪਰ ਲੋਕਾਂ ਨੂੰ ਕਿੱਦਾਂ ਕਰਾਂਗੇ ਤੁਹਾਡਾ ਡਰੈਸ ਵੀ ਅੱਛਾ ਹੋਣਾ ਚਾਹੀਦਾ ਅਗਰ ਤੁਸੀਂ ਪਾਕ ਰੂਹ ਦੇ ਨਾਲ ਭਰੇ ਪਏ ਆ ਤੇ ਤੁਹਾਡੇ ਅੰਗ ਵੀ ਪੂਰੇ ਢਕੇ ਹੋਣੇ ਚਾਹੀਦੇ ਕੁੜੀਆਂ ਲੜਕੀਆਂ ਖਾਸ ਕਰਕੇ ਤੁਹਾਡੀ ਡਰੈਸਅਪ ਅੱਛੀ ਹੋਣੀ ਚਾਹੀਦੀ ਆ ਤੁਹਾਡੇ ਅੰਗ ਦਿਖਣੇ ਨਹੀਂ ਚਾਹੀਦੇ ਆ ਬਾਡੀ ਪਾਰਟਸ ਦਿਖਣੇ ਨਹੀਂ ਚਾਹੀਦੇ ਆ ਕੱਪੜੇ ਤੁਹਾਡੇ ਛੋਟੇ ਹੁੰਦੇ ਜਾ ਰਹੇ ਹੈਗੇ ਆ ਇਹਦਾ ਇਸ ਗੱਲ ਦੇ ਉੱਪਰ ਵੀ ਤੁਹਾਨੂੰ ਧਿਆਨ ਦੇਣਾ ਪੈਣਾ ਹੈ ਤੁਹਾਨੂੰ ਇਹ ਨਾ ਲੱਗੇ ਕਿ ਤੁਸੀਂ ਪਵਿੱਤਰ ਆਤਮਾ ਪਾਏ ਹੋਏ ਆ ਤੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਹਾਂ ਫਰਕ ਪੈਂਦਾ ਆ ਖੁਦਾ ਦੇ ਨਾਮ ਨੂੰ ਫਰਕ ਪੈਂਦਾ ਆ ਇਸ ਗੱਲ ਦੇ ਉੱਪਰ ਤੁਸੀਂ ਧਿਆਨ ਦੇਣਾ ਖੁਦਾ ਦਾ ਮੰਦਰ ਆ ਇਹ ਔਰ ਇਹਦੀ ਅਸੀਂ ਕੇਅਰ ਕਰਨੀ ਆ ਕਿਸੇ ਹੋਰ ਨੇ ਨਹੀਂ ਕਰਨੀ ਸਾਨੂੰ ਹੀ ਇਹਦੀ ਕੇਅਰ ਕਰਨੇ ਪੈਣੀ ਆ ਔਰ ਆਤਮਕ ਲੜਕੀਆਂ ਆਤਮਕ ਲੜਕੇ ਜਿਹੜੇ ਸੱਚੇ ਖੁਦਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਦੇ ਪਹਿਰਾਵੇ ਤੋਂ ਵੀ ਝਲਕ ਆਉਂਦੀ ਆ ਆਤਮਿਕਤਾ ਦੀ ਸਪਿਰਚੁਅਲਿਟੀ ਦੀ ਉਹਨਾਂ ਦੇ ਪਹਿਰਾਵੇ ਤੋਂ ਵੀ ਝਲਕ ਆਉਂਦੀ ਆ ਇਸ ਕਰਕੇ ਤੁਹਾਡਾ ਪਹਿਰਾਵਾ ਵੀ ਜਿਹੜਾ ਅੱਛਾ ਹੋਣਾ ਚਾਹੀਦਾ ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਵੇ ਮੇਰਾ ਵਿਸ਼ਵਾਸ ਆ ਕਿ ਅੱਜ ਦੇ ਵਚਨ ਦੇ ਦੁਆਰਾ ਸਾਰੀ ਮੈਲ ਕੁਚੈਲ ਅੰਦਰੋਂ ਨਿਕਲ ਜਾਏਗੀ ਗੰਦ ਮੰਦ ਨਿਕਲ ਜਾਏਗਾ ਔਰ ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਵੇ ਅੱਜ ਥਰਸਡੇ ਆ ਫੁੱਲ ਨਾਈਟ ਪ੍ਰੇਅਰ ਆ ਅੱਜ ਔਰ ਐਵਰੀ ਵੀਕ ਹੁੰਦੀ ਆ ਔਰ ਐਵਰੀ ਥਰਸਡੇ ਹੁੰਦੀ ਆ ਫੁੱਲ ਨਾਈਟ ਪ੍ਰੇਅਰ ਹੁੰਦੀ ਆ ਔਰ ਤੁਸੀਂ ਅਗਰ ਆਪਣਾ ਪ੍ਰਾਰਥਨਾ ਨਿਵੇਦਨ ਭੇਜਣਾ ਚਾਹੁੰਦੇ ਆ ਤੇ ਜਲਦੀ ਹੀ ਆਪਣਾ ਪ੍ਰਾਰਥਨਾ ਨਿਵੇਦਨ ਭੇਜ ਦਿਓ ਤੁਹਾਡੇ ਲਈ ਪ੍ਰਾਰਥਨਾ ਕੀਤੀ ਜਾਏਗੀ ਅੱਜ ਰਾਤ ਪੂਰੀ ਰਾਤ ਪ੍ਰਾਰਥਨਾ ਪੂਰੀ ਯੂਥ ਟੀਮ ਦੇ ਨਾਲ ਪ੍ਰਾਰਥਨਾ ਆ ਮੇਰੀ ਔਰ ਤੁਸੀਂ ਸਾਰੇ ਆਪਣਾ ਪ੍ਰਾਰਥਨਾ ਨਿਵੇਦਨ ਭੇਜ ਸਕਦੇ ਆ ਅਗਰ ਜੁਆਇਨ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਦੱਸ ਸਕਦੇ ਆ ਖੁਦਾ ਤੁਹਾਨੂੰ ਬਹੁਤ ਆਸ਼ੀਸ਼ ਔਰ ਬਰਕਤ ਦੇਵੇ ਮੇਰਾ ਵਿਸ਼ਵਾਸ ਹੈ ਕਿ ਅੱਜ ਦੇ ਵਚਨ ਤੋਂ ਤੁਸੀਂ ਬਰਕਤ ਪਾਈ ਆ ਇਹ ਹੈ ਇਕੱਲਾ ਖੁਦਾ ਦੀ ਜਿਹੜਾ ਇਹਦਾ ਨਾਸ਼ ਕਰਦਾ ਨਾ ਤੇ ਖੁਦਾ ਫਿਰ ਉਹਦਾ ਨਾਸ਼ ਕਰੇਗਾ ਤੁਹਾਨੂੰ ਇੱਦਾਂ ਨਾ ਲੱਗੇ ਕਿ ਮੈਂ ਫਿਰ ਤੋਂ ਐਕਸਪਲੇਨ ਕਰਦਾ ਕਿ ਤੁਹਾਨੂੰ ਇਹ ਨਾ ਲੱਗੇ ਕਿ ਸ਼ੈਤਾਨ ਦਾ ਖੁਦਾ ਨਾਸ਼ ਕਰੇਗਾ ਹਾਂ ਸ਼ੈਤਾਨ ਫੜ ਕੇ ਨਹੀਂ ਬੀੜੀ ਤੁਹਾਡੇ ਮੂੰਹ ਨੂੰ ਲਾਉਂਦਾ ਤੁਸੀਂ ਖੁਦ ਲਾਉਂਦੇ ਆ ਉਹ ਤੁਹਾਡੇ ਅੱਗੇ ਪੈਗ ਖੁਦ ਨਹੀਂ ਬਣਾਉਂਦਾ ਤੁਸੀਂ ਇਹਨਾਂ ਹੱਥਾਂ ਨਾਲ ਬਣਾਉਂਦੇ ਆ ਹਾਂ
इस गल दे उपर ध्यान रखना, तुसी खुद खुदा दी हैकल नूं नाश कर रहे हो ना। खुदा तुहाडी लंबी उम्र चाहुंदा तां जो तुसी खुदा दा काम करो, लंबी उम्र तक, ज्यादा समय तक तुसी खुदा दा काम करो। पर असी नशा करके, गलत काम करके, हाँ विभचार करके, मुड़ के HIV करा के असी अपनी उम्र नूं खत्म करदे आं, अपनी जिंदगी नूं खत्म करदे आं, तां खुदा किदां तुहानूं इस्तेमाल कर लेगा, दसो। इन्हां गल्लां दे उपर ध्यान देण दी जरूरत है, गौर करन दी जरूरत आ। जिहड़ा इस हैकल दा नाश करदा, फिर खुदा उहदा नाश करदा आ। फिर तुहानूं पता लगदा, तुहानूं लगदा हुंदा आ कि खुदा हुण शैतान दा नाश करेगा। नहीं नहीं, तुहाडा करेगा, क्योंकि तुसीं उहदी हैकल नूं प्रिष्ट कर रहे हो, तुसीं बेईमानी करदे पे खुदा दे नाल, तुसीं दायरे तों बाहर आ रहे हो। बहुते लोगों नूं तुसीं देखिया होगा, पहला बड़े जोश दे विच प्रार्थना, हाँ वह हर किसी चो कमी कढ़दा होएगा, हर किसी चो कमी कढ़दा होएगा। पर एक दिन आएगा जदों खुदा ने हाथ चकना और तुहानू उस दायरे दे विच ही रहने की जरूरत आ, उदों फिर सारे लोग उहदे विचों कमियां कढ़दे हुंदे आ। एक घमंड दे नाल जिहड़ी दुआ हुंदी आ, जिहड़ा वह फरीसी ते मसूलीए दी दुआ आ, तुसीं सुनी होएगी। इदां दे भी लोग है, मैं देखे आ शुरुआत दे विच मेरे नाल इदां दे लोग ही सीगे, घमंड लै बैठा उहनां नूं, हंकार लै बैठा उहनां नूं, उन्होंने हर किसी के इदा के भी हाँ देखे हैं। मैं स्टार्टिंग शुरुआत इदा के ही यूथ सेगा मेरे को, लड़के से, पर घमंड के कारण छड़ गए या कढ़ दिते गए। क्यों? क्योंकि उन्होंने हर किसी कमी लभदी सी, पादरी साहब फाद साहब वो इदा, फाद साहब फलाना इदा, पादरी साहब फलाना उदा। मैं क्या कहता, वेट कर, वेट कर, लगे पे आ मुकाम ते पहुंच जाएंगे। पवित्रता ही एक दिन के नहीं हासिल होंगी, हाँ मैल एक दिन च नहीं निकलती, डस्ट एक दिन दे विच निकल जाती पर मैल रगड़ने पैंदी है। मैं कहा वेट कर, कोई गल नहीं, सबर कर, खुदा दे विच बने रहणगे, क्योंकि उहदे उपर हाथ सीगा ना, वह चल रहा सी सही। तो फिर एक दिन की होया, जो दायरा उहनूं दस दिता कि इस दायरे च ही रहना, और फिर जो खुदा ने हाथ चक्या दायरे च रह नहीं पाया। हाँ की गल्लां दसीए कैमरे के अगे नहीं दसण वालियां होंदियां। खुदा समझ दे, खुदा आत्मक बुद्ध नूं खोले, और इस गल दे उपर ध्यान रखना, खुदा फिर तुहाडा नाश करेगा जिहड़ा उहदी हैकल दा नाश करदा। बी केयरफुली, हाँ इस बॉडी नूं बड़े ध्यान दे नाल रखना पैना, एक्सरसाइज करने पैनी, अच्छा खाना पैना आ, तां जो उहदी हैकल दा जिहड़ा ध्यान रखिया जा सके। खुदा तुहानूं सारिआं नूं बहुत बरकत देवे। आइए अपनी अखां नूं बंद करिए, प्रार्थना दे विच चलदे आ, बरकत दी प्रार्थना करदे आ तुहाडे लई। अपने सिरां नूं झुकाइए और प्रार्थना दी हालत दे विच चलदे आ। सच्चा सिंदा मेहरबान खुदाबंद पिता परमेश्वर, यीशु दे जिंदा नाम च शुक्र अदा करदे हां, जिहदे मुबारक दिन दे लई जो साडे सारिआं दी जिंदगी च बख्शिआ, शुक्र अदा करदे हां प्रभु जी, वड्डी किरपा दे लई, वड्डी दया दे लई, वड्डे अनुग्रह दे लई मेरे प्रभु, साडी प्रार्थना साडे उपर कर दित्ता, शुक्र अदा करदे हां प्रभु। तुहाडे लोकां ने आराधना दे द्वारा बरकत पाई, अज दे वचन दे द्वारा बरकत पाई, खुदाबंद इस हैकल दी केयर किदां करनी आ उहदे बारे शिक्षा नूं प्राप्त कीता, हिजकिया ने किदां क्लीनअप कराया, किदां लेविया और जाजकां दी जिंदगी दी मरम्मत कीती और उन्होंने अपने आप नूं पवित्र कीता। प्रभु अज बारी साडी आ, अज बारी साडी आ खुदाबंद अपने आप नूं पवित्र करन दी, खुदा दे हैकल नूं पवित्र करन दी, और अंदर दी सारी मैल कचैर नूं बाहर कढ़न दी वारी साडी आ यीशु दे नाम दे विच। खुदाबंद प्रत्येक जन दी जिंदगी दे उपर बल आवे, प्रत्येक जन दी जिंदगी दे उपर अनुग्रह आवे, प्रत्येक जन दी जिंदगी दे उपर अभिषेक आवे प्रभु, कि अपने अंदरों खुदा दी हैकल दे अंदरों सारी मैल कचैर बाहर कढ़ दे प्रभु जी। धन्यवाद अदा करदे सारियां गल्लां बातां दे लई, वड्डी कृपा दी मंग करदे, सुनण वालियां जिंदगियां निहाल होण, यीशु मसीह दे नाम विच मंगदे हां, आमीन। मे गॉड ब्लेस। खुदाबंद तुहानूं सारिआं नूं बहुत ज़्यादा आशीष और बरकत देवे। खुदाबंद दे नाल बने रहो, बाइबल दे नाल बने रहो, और दिन रात उहदी व्यवस्था दे विच मगन रहना सीखो। दाऊद कहिंदा दिन रात उहदी व्यवस्था दे विच मगन रहां, हां मैनूं नवां दिल दे, स्थिरता दा आत्मा दे, हां कदी कदी वाला आत्मा दे नहीं, आंदा चला जांदा, आंदा चला जांदा। असीं कई वारी उहनूं भेज दिंदे आ, फिर ले आने तौबा करके, फिर वह चला जांदा, फिर असीं तौबा करके बुलाउंदे उहनूं ना। दाऊद कहिंदा स्थिरता दा आत्मा, तौबा जदों उहने कीती है ना दाऊद ने, उहनूं कहिंदा प्रभु स्थिरता दा आत्मा दे, जिहड़ा पक्का ही रहि जावे और मैनूं डिगण ना दे, मैनूं कमजोर ना पैण दे, हुण ना इस हैकल नूं प्रिष्ट करन दे, कहिंदा मैनूं स्थिरता दा आत्मा दे, नवां दिल। खुदा दा धन्नवाद इन्हां सारियां गल्लां बातां दे लई। उम्मीद करदा तुसीं बरकत पाई है, और अपने घरां परिवारां दे विच सुरक्षा दे नाल बने रहो, और प्रार्थना च बने रहो, बाइबल दे विच बने रहो, अच्छी संगति कर लो, अच्छी अच्छे चर्च दे नाल जुड़ो, अच्छे पास्टर दे नाल जुड़ो, और अपने पास्टर दे लई सदा ही प्रार्थना करन दे विच लगे रहो। ये भी बरकत लैण दा इक ढंग आ। खुदा तुहानूं बहुत बरकत देवे। मैं पास्टर ऑस्टिन सैमुअल, खुदाबंदी यीशु मसीह दे सच्चा जिंदा ते शक्तिशाली नाम
ਤੁਹਾਡੀ ਜ਼ਿੰਦਗੀਆਂ ਦੇ ਉੱਪਰ, ਪਰਿਵਾਰਾਂ ਦੇ ਉੱਪਰ, ਤੁਹਾਡੇ ਬੱਚਿਆਂ ਦੇ ਉੱਪਰ, ਤੁਹਾਡੇ ਬਿਜ਼ਨਸ ਦੇ ਉੱਪਰ ਆਸ਼ੀਸ਼ ਨੂੰ ਬੋਲਦਾ ਹਾਂ। ਆਮੇਨ। ਮੇ ਗੋਡ ਬਲੈਸ, ਖੁਦਾਵੰਦ ਬਰਕਤ ਦੇਵੇ। ਯਿਸੂ ਦੇ ਨਾਮ 'ਚ ਤੁਹਾਨੂੰ ਸ਼ਾਂਤੀ ਮਿਲੇ। ਆਮੇਨ।